वाहिगुरु साहेब जी श्री नानक पाद पंकज बंदन पाद पंकज बंदन सिमरो अंगद दुख निकंदन अमरदास गुर हृदय नित त्याहुं हृदय नित श्री गुरु रामदास गुण गाओ गुर अर्जन विघ्न के नाशक गुर विघ्न के नाशक श्री हर गोविंद शुभ समत प्रकाशक गुरु हर राय नमो कर जोरी नमो कर जोरी श्री हर कृष्ण मनाए बहोरी तिग बहादुर गुर परम कृपाला गुर परम कृपाला श्री गुरु गोविंद सिंह साहेब विशाला तरों तरा तर पौन पौन शीसा पौन पौन शीसा बंदों बार बार जगदीशा जिस मह अमृत ज्ञान है माणक भगत बरा श्री गुरु ग्रंथ साहिब उदद बंदो कर श्री गुरु शब्द कमाए जिन जीते पंच तिन संतन को बंदना एक अंकारा सतगुरु ते प्रसाद सच होए वाहे गुरु जी की फतेह विघ्न विनाशन होए वाहे गुरु जी की फतेह विघ्न विनाशन सोए सतनाम श्री वाहेगुरु साहिब जी दोहरा शाहो बहादुर सैन को मुजरा लीन बनाए बख्शी बख्शिश दर बहो आर्या ज्योत समदाए वाहे गुरु जी का खालसा वाहे गुरु जी की फतेह परम सन्मान योग चवर छतर तख्त दे मालक साहिब श्री गुरु ग्रंथ साहिब महाराज जी दी परम पवित्र सत संगत हजूरी दे अंदर नवें पातशाह शहीद सतगुरु धर्म रखियक शस्त्रधारी योधे डुबद्यां दे बेड़े बन्ने लाउण हारे श्री गुरु तेग बहादुर साहिब महाराज जी दे महान पावन पवित्र भजन बंदगी तप अस्थान गुरुद्वारा श्री भोरा साहिब जी पातशाही नौवीं विखे जिथे साहिबा ने 26 साल 9 महीने 13 दिन चौंकड़ा मार के बंदगी की ऐसे सतगुरां दे पवित्र अस्थाना ते ऐतवार दे दिहाड़े पिछले पैर दे समय दे सजे हुए दीवाना दे विच गुरु इतिहास कथा विचार सरवण करन लई जुड़मिल बैठे एकत्र होए गुरु प्यारे खालसा साध संगत जी सतगुरां ने बहुत ही रहमत कीती है जो कलगी तल अमृत के दाते पंथ दे वाली श्री गुरु गोबिंद सिंह महाराज जी दी अमर कथा
लड़ीवार दीवाना दे विच नित्ता प्रतिदिन आई सरवण करन वास्ते आप महाराज साहब के दरबारां च हाजरियां भर रहे हो। गुरु कलगीधर सच्चे पातशाह दक्षण देश नूं जा रहे ने, हजूर साहब वल नूं जा रहे हैं। बघौर शहर तो अगे आए उदों औरंगे दे मरण की खबर मिली। औरंगे दे मरण तो बाद इहदा पुत्र तारा आजम तखत ते काबज हो गया। दूसरा इहदा पुत्र बहादुर शाह जदों इहनूं पता लगा इहने चिंता कीती है वी मेरा भरा तखत ते बह गया है वी उह हुण मैनूं मार देगा मेरे प्राण किवें बचण। सलाह कीती वी कोई इहो जिहा वली पीर पैगंबर होवे साथियां नूं कहिंदा दसो जिहड़ा मेरी जान बख्शी करा दे। भाई नंद लाल साहब जी बहादुर शाह दे मुंशी सन, कहिंदे दसम पातशाह गुरु गोबिंद सिंह महाराज तों बगैर ऐसा किहड़ा समराथ है बहादुर शाह जिहड़ा तैनूं दिल्ली दरबार तों तेरे भरा तों बचा सकदा है। सतगुरु ऐसे ने तू कल्ले प्राणा की गल करदा है जे उह किरपा कर देण तैनूं दिल्ली का तखत भी दवाउणगे। बहादुर शाह ने कहा फिर तू ही जा महाराज दे कोल तेरा वचन मनणगे। कलगीधर साहब दे कोल हाकम राय नूं नाल लै के बहादुर भाई नंद लाल साहब जी आए। गुरां नूं दस्या भी महाराज बहादुर शाह तुहाडी शरण पिया है। साहब कहिंदे भी उहनूं कह दिओ भी तैनूं राज दिल्ली दा लै दिंदे आ, साडा इक वचन मन्ने, साडा इक सवाल पूरा करे। नंद लाल जी बड़े खुश होए, जा के बहादुर शाह नूं दस्या भी सतगुरु कहिंदे दिल्ली दा तखत तैनूं लै दिंदे, इक साडा सवाल पूरा करना है, तूं वचन मनना इक। कहिंदा बिल्कुल जो गुरु साहिब कहणगे मैं उवें करांगा। इहदे इक मुरशद ने भी सवाल कीता नेड़ेओं नंद लाल जी नूं भी गुरु कलगीधर को फौज किन्नी क है, ते भाई नंद लाल जी कहिंदे सतगुरां दा जिहड़ा मुखों वचन हो गया इह करोड़ां ही फौजां तों ज़्यादा ताकतवर है, भरोसा रख महाराज तेरी फतेह कराउणगे। दोबारा फिर पुछण घल्लिया भी गुरु साहिब नूं दस पुछो भी की करना पऊगा, मेरे को ते फौज नहीं हैगी, लड़न जोगा नहीं मैं हैगा। दूजी राय ते महाराज कलगीधर साहिब जी कहिंदे नंद लाल जी बहादुर शाह नूं कह तूं लड़न वास्ते तां तैयार हो। तारा आजम नूं कहिंदे असीं मारांगे, ते जदों तारा आजम मर गया 22 लख फौजां उहदियां तेरियां ही हो जाणगियां, तैनूं डरन दी लोड़ नहीं। 22 लख फौज सी बहादुर तारा आजम दे कोल औरंगे तों बाद। सतगुरु साहिब कहिंदे भी तूं जंग दे विच उहनूं कह जा के तैयारी कर, क्योंकि जंग तां करना पएगा, थाली च परोस के ते कोई राज नहीं दऊगा। पर रही गल तेरे भरा तारा आजम दी, उहनूं असीं मारांगे। नंद लाल जी ने खबर दित्ती, बहादुर शाह तैयार होया, कुछ फौजां दिल्ली तों इकट्ठियां कीतियां, कुछ किहदे नाल सन, कुछ जोधपुर जयपुर दे जिहड़े राजे इन्हां दी मदद लई, कुछ पिंडां दे ताड़ वी इकट्ठे कीते, चल पिया चंबल नदी दे किनारे। उधरों तारा आजम दखण दे अहमदनगर तों आ रहा है, इधर दिल्ली वाले पासे तों बहादुर शाह जा रहा है। ते जांदियां जांदियां फिर तीजी वार आनंद लाल जी नूं भेजिया कि महाराज हुण मैं जंग करन लगा, मेरी मदद करो। साहिबां ने भाई धर्म सिंह दे समेत 5 सिंह भेजे बहादुर शाह दी मदद वास्ते, क्योंकि 5 दा मतलब है भी जिथे 5 होण उत्थे गुरु आप वरतदा है। इन्हां आ के हौसला दित्ता भी कलगीधर साहिब तेरे रखे कौणगे। इह कथा आपां कल सुणीए वी जंग दी तैयारी हो चुकी है। जिवें औरंगजेब दे दोवें पुत्र तारा आजम आजम शाह ते बहादुर शाह, इन्हां दा युद्ध हुंदा है। जिवें कलगीधर महाराज साहिब सच्चे पातशाह तारा आजम नूं मारनगे, इह कथा पाउण वाले समयां च सरवण करांगे। आओ अमृत के दाते पंथ दे वाली सतगुरां दे चरण कमलां दा धरिए ध्यान, रसना करो पवित्र, अपना भला मंगदे आं, ਸਰਬੱਤ ਦਾ ਭਲਾ ਲੋਚਦੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ।
वाहिगुरु साहिब जी द्वारा शाह बहादुर सैन को मजरा लीन बनाए। जो बहादुर शाह गुरु कलगीधर साहिब दे कहण ते जंग करन वास्ते अपने भरा नाल तैयार होया, जिहड़ियां फौजां इन्हें कट्ठियां कीतियां ने उन्हां सारिआं दा इन्हें मुजरा लिया है, भाव कि उन्हां सारिआं दी हाजरी लई। जिवें स्कूल दे विच बच्चे जांदे आ ते पुछदे आ वी हाजर किहड़ा है ते गैर हाजर किहड़ा है ते रजिस्टर वेखदे आ वी किन्ने आए ते किन्ने नहीं आए, इदां इन्हें सारिआं दे नाम लिखे सी। बहादुर शाह ने मुजरा बुलाया, भाव के सारिआं दी शनाखत कीती भी किन्ने पहुँचे आ ते किन्ने डर दे विचों भगौड़े हो गए ने, इवें सारिआं दी हाजरी लई आ भी किन्ने जरलैल जिहड़े मेरे नाल तुरे हन वह मेरी मदद वास्ते पहुँचे ने। बख्शी बख्शिश दर बहो अर अजुद्ध समदाए। जिन्नियां भी फौजां कट्ठियां कीतियां ने उन्हां दीआं टुकड़ियां दे जिहड़े मुखी सन उन्हां नूं बहुत बख्शिशां कीतियां, जो भी आपो अपनी मिसल आपो अपने जथे दे विच वरतौण दे वास्ते शस्त्र अस्त्र कृपाना दारू सिक्का बरूद सारा कुछ बहादुर शाह ने वरताया ते नाल ही बहुता धन दिता है, क्योंकि दिल्ली दे विच जिहड़े सन फौजी दिल्ली दी विच जिहड़ी फौज हाजर सी उन्हां नूं भी बहादुर शाह ने अपने वल कर लिया, क्योंकि औरंगजेब दखण च ही सी कई सालां तों ते इहदा भरा जो मरन तों बाद तख्त ते बैठा है वह भी दखण वल ही है इधर औरंगाबाद दे विच, जिस करके दिल्ली वाले पासे बहादुर शाह का जोर पै गया। इन्हें उन्होंने माया दे के कुछ लालच दे के बख्शिशा दे के अपने वल कर लिया। फौज नूं जिहड़ी जिहड़ी भी चीज़ की लोड़ हुंदी है वह चीज़ा वंडियां, जिहड़े थोड़ा बहुत इहदा विरोध करदे सन उन्होंने सोहने वस्त्र दे के सोहने शस्त्र दे के कुछ माया दे के उन्होंने अपना लिया अपने वल कर लिया अपने नाल गंढ लिया अपने नाल बहादुर शाह ने जोड़ लिया। मन सब करो सवाए ते नाल कहिंदा है वी तारा आजम दे कोलो जो आपां जंग जिते तुहाडी मदद दे नाल तां तुहानूं मैं अगे नालों वड्डे अहुदे कर देंगा, वी जिहड़ा जिहड़ा तुहाडे कोल अहुदा अगे है वह तो सवाए करांगा, भाव तुहानूं मैं अहुदेदारी तुहाडी मुख्तियारी वधा देंगा तुहाडे ग्रेड वड्डे कर देंगा तुहानूं जिम्मेवारियां वध दे देंगा। ये लालच दिता इदां जिहड़े उमरावन सन जिहड़े मिशलां दे जो जथे बने ने उन्हां दे जिहड़े मुखी ने जथेदार हन इदां उत्साह वधाया ए भी जे तुसीं तनो मनो हो के जंग करोगे ते जित तों बाद तुहाडे अहुदे जिहड़े हन उह वधा दित्ते जाणगे रैंक वड्डे कर दित्ते जाणगे। मिसल मिसल गाना वीर टकाए इवें मिसलां बणाईआं पलटणां बणा लईआं उहनां दी अगे टुकड़ियां उहनां दे अगे जथे बणा के ते सारिआं नूं थां थां जिम्मेवारियां दे दित्तियां वी अपनी मिसल अपनी जथेबंदी नूं टुकड़ी नूं पलटण नूं तूं संभालणा ऐ। गुलकां बहु बारूद बरसाए गोलियां दित्तियां ने बारूद ते होर वी जो वी जंग विच कम आउण वाला साजो समान है वह बहादुर शाह ने अपनी फौज नूं वंडिया। दिल्ली दे विचों कुछ तोपां इहदे नाल हो तुरियां बहुतियां तोपां दी तैयारी कीती है भी तोपां भी जंग दे विच कम आउणगियां। गजबाजी पैदल संभाले हांजी गजबाजी पैदल संभाले हाथियां वाली फौज है कोई घोड़िया वाली फौज है ते कुछ पैदल है सारिआं ने आपो अपने जो भी शस्त्र अस्त्र चाहिए सी संभाल लए। इस तरह सारा दल जिहड़ा है तैयार कीता बहादुर शाह ने। दिल्ली ते बाहर ही रहे हो दिल्ली दे विच नहीं आया दिल्ली तो बाहर ही रहा इधरों बलख बखारे वालों आ रहा सी इतों ही महाराज वल भेज के नंद लाल इन्हें विच पै के महाराज की मदद लई तो सत संगत जी दिल्ली तो बार बार ही रहा इन्हें सोचा भी जे मैं दिल्ली गया तो इतने हुण सही नहीं होगा शहर च जंग करनी औखी होएगी भी बहर जा के मैं तारा आजम नूं रोकां ते उहदे नाल लड़ा
ਤੇ ਜੇ ਕਿਤੇ ਹਾਰ ਹੁੰਦੀ ਦਿਖੂਗੀ ਵੀ ਤੇ ਫਿਰ ਦਿੱਲੀ ਦੇ ਕਿਲੇ ਜਾ ਕੇ ਵੜ ਜਾਊਂਗੇ। ਇਸ ਕਰਕੇ ਦਿੱਲੀ ਤੋਂ ਅੱਗੇ ਵਧਿਆ ਹੈ ਦੱਖਣ ਵੱਲ। ਇਹ ਚਿੱਤ ਦੇ ਵਿੱਚ ਆਇਆ ਵੀ ਪਹਿਲਾਂ ਮੈਂ ਤਾਰਾ ਆਜਮ ਦੇ ਨਾਲ ਜੰਗ ਕਰਾਂ ਤੇ ਉਹਨੂੰ ਮਾਰ ਕੇ ਜਿੱਤ ਕੇ ਤੇ ਫਿਰ ਹੀ ਦਿੱਲੀ ਤਖ਼ਤ ਤੇ ਆ ਕੇ ਪਾਵਾਂਗਾ। ਤੁਰਦੇ ਸਮੇਂ ਨਗਾਰੇ ਵੱਜੇ ਨੇ, ਛੁੱਤਰੀਆਂ ਵੱਜੀਆਂ ਹਨ, ਜਿਹੜੇ ਹਾਥੀ ਦੇ ਉੱਤੇ ਰੱਖ, ਵਾਹਿਗੁਰੂ, ਜਿਹੜੇ ਊਠਾਂ ਦੇ ਉੱਤੇ ਰੱਖ ਕੇ ਲੰਮੇ ਲੰਮੇ ਜੇ ਨਗਾਰੇ ਵਜਾਏ ਜਾਂਦੇ ਉਹਨਾਂ ਨੂੰ ਛੁੱਤਰੀ ਕਹਿੰਦੇ ਨੇ, ਜਿਹੜੇ ਘੋੜਿਆਂ ਦੇ ਰੱਖ ਕੇ ਵਜਾਏ ਜਾਂਦੇ ਉਹਨਾਂ ਨੂੰ ਧੌਂਸੇ ਕਹਿੰਦੇ ਹਨ, ਅਤੇ ਇੱਕ ਢੋਲ ਜਿਹੜੀ ਨਿਆਈ ਹੁੰਦਾ ਜਿਹਦੇ ਦੋਵੇਂ ਪਾਸੇ ਡੱਗਾ ਲੱਗਦਾ ਏ ਉਹਨੂੰ ਧਿੰਗੇ ਕਹਿੰਦੇ ਨੇ। ਇੱਦਾਂ ਇਹ ਨਗਾਰਿਆਂ ਦੀਆਂ ਕਿਸਮਾਂ ਹੀ ਨੇ, ਇਹ ਨਗਾਰਿਆਂ ਦੇ ਨਾਮ ਹਨ। ਤੁਰਦੇ ਸਮੇਂ ਛੁੱਤਰੀਆਂ ਧੌਂਸੇ ਅਤੇ ਧੱਗਾਂ ਵਜਾਈਆਂ ਗਈਆਂ। ਕੂਚ ਦਰ ਕੂਚ ਚੱਲਦਿਆਂ ਹੋਇਆ ਦਿੱਲੀ ਵਾਲੇ ਪਾਸਿਓਂ ਦੱਖਣ ਵੱਲ ਨੂੰ ਚੜਾਈ ਕਰਕੇ ਫੌਜਾਂ ਗਈਆਂ ਹਨ। ਚੰਬਲ ਸਰਦਾ ਤਟ ਕੋ ਜਾਹਾ, ਜਦੋਂ ਚੰਬਲ ਨਦੀ ਆਈ ਹੈ, ਜੇ ਚੰਬਲ ਦੀ ਘਾਟੀ ਹੈ, ਜੋ ਨਦੀ ਦਾ ਘਾਟ ਹੈ ਉਹਦੇ ਨੇੜੇ ਨੇੜੇ ਜਿਹੜਾ ਜੇਜੂ ਦਾ ਜਿਹੜਾ ਮੈਦਾਨ ਹੈ, ਜਿਵੇਂ ਕੱਲ ਵੀ ਜ਼ਿਕਰ ਕੀਤਾ ਹੈ ਵੀ ਆਗਰੇ ਵਾਲੇ ਪਾਸੇ ਤੋਂ ਗਵਾਲੀਅਰ ਨੂੰ ਜਾਂਦਿਆਂ ਹੋਇਆ ਇਹ ਮੈਦਾਨ ਆਉਂਦਾ ਹੈ ਜਿੱਥੇ ਬਹਾਦਰ ਸ਼ਾਹ ਅਤੇ ਤਾਰਾ ਆਜਮ ਦਾ ਜੰਗ ਹੋਇਆ, ਅਤੇ ਤਾਰਾ ਆਜਮ ਨੂੰ ਰੋਕਣ ਦੇ ਵਾਸਤੇ ਵੀ ਚੰਬਲ ਨਦੀ ਉਹਨੂੰ ਮੈਂ ਪਾਰ ਨਾ ਕਰਨ ਦੇਵਾਂ ਅਤੇ ਇੱਥੇ ਹੀ ਲੜਾਈ ਕਰਾਂ, ਇਹ ਸੋਚ ਕੇ ਬਹਾਦਰ ਸ਼ਾਹ ਚੰਬਲ ਨਦੀ ਦੇ ਕਿਨਾਰੇ ਪਹੁੰਚ ਗਿਆ। ਇਹਨੇ ਸੋਚਿਆ ਵੀ ਇੱਥੇ ਹੀ ਅਟਕਾ ਕੇ ਅਤੇ ਤਾਰਾ ਆਜਮ ਦੀਆਂ ਫੌਜਾਂ ਨੂੰ ਮੈਂ ਜੰਗ ਦੇ ਵਿੱਚ ਮਾਰ ਕੇ ਜਿੱਤ ਫਤਿਹ ਹਾਸਲ ਕਰਾਂ। ਇੱਧਰ ਕਵੀ ਜੀ ਕਹਿੰਦੇ ਵੀ ਐਵੇਂ ਬਹਾਦਰ ਸ਼ਾਹ ਨੇ ਆਪਣੇ ਭਰਾ ਨਾਲ ਲੜ ਕੇ ਔਰੰਗਜ਼ੇਬ ਤੋਂ ਬਾਅਦ ਰਾਜ ਲੈਣ ਦੇ ਲਈ ਸਤਿਗੁਰਾਂ ਦੀ ਮਦਦ ਮੰਗ ਕੇ ਚੜ੍ਹਾਈ ਕੀਤੀ ਹੈ, ਅਤੇ ਉੱਧਰ ਜਦੋਂ ਅਹਿਮਦਨਗਰ ਦੇ ਵਿੱਚ ਔਰੰਗਾਬਾਦ ਦੇ ਨੇੜੇ ਔਰੰਗਜ਼ੇਬ ਮਰ ਗਿਆ, ਉਹਦੇ ਮਰਨ ਤੋਂ ਬਾਅਦ ਉਹਦਾ ਜਿਹੜਾ ਵੱਡਾ ਪੁੱਤਰ ਹੈ ਤਾਰਾ ਆਜਮ, ਜਿਹਨੂੰ ਸ਼ਾਹ ਆਜਮ ਸ਼ਾਹ ਵੀ ਕਹਿੰਦੇ ਨੇ, ਉਹਨੇ ਆਪਣੇ ਪਿਓ ਦਾ ਤਖ਼ਤ ਸੰਭਾਲ ਲਿਆ, ਹਿੰਦੁਸਤਾਨ ਦੀ ਪਾਤਸ਼ਾਹਤ ਲੈ ਲਏ, ਤਖ਼ਤ ਤੇ ਬਹਿ ਗਿਆ, ਕਿਉਂਕਿ ਦੱਖਣ ਦੇ ਵਿੱਚ ਹੀ ਸੀ ਬਾਦਸ਼ਾਹ ਦੇ, ਉੱਥੋਂ ਹੀ ਇਹਨੇ ਤਖ਼ਤ ਦੇ ਉੱਤੇ ਬੈਠ ਕੇ ਤੇ ਆਪਣੇ ਉਮਰਾਵਾਂ ਦੇ ਵਿੱਚ 22 ਲੱਖ ਸੈਨ ਸੰਭਾਲੇ, 22 ਲੱਖ ਫੌਜਾਂ ਸੀ ਜਿਹੜੀਆਂ ਔਰੰਗਜ਼ੇਬ ਦੇ ਨਾਲ ਚੱਲਦੀਆਂ ਸੀ, ਜਿਧਰ ਨੂੰ ਜਾਂਦਾ 22 ਲੱਖ ਫੌਜਾਂ ਦਾ ਦਲ ਔਰੰਗਜ਼ੇਬ ਨਾਲ ਜਾਂਦਾ ਸੀ, ਅਤੇ ਉਹਦੇ ਮਰਨ ਤੋਂ ਬਾਅਦ ਸਾਰੀ ਦੀ ਸਾਰੀ ਫੌਜ ਸ਼ਾਹ ਆਜਮ ਨੇ, ਤਾਰੇ ਆਜਮ ਨੇ ਸੰਭਾਲ ਲਏ। 10,000 ਤੋਂ ਪੈ ਵੱਡ ਭਾਰੇ, 10,000 ਤਾਂ ਵੱਡੀਆਂ ਤੋਪਾਂ ਸਨ, ਉਹ ਵੀ ਇਹਨੇ ਆਪਣੇ ਕਬਜ਼ੇ ਦੇ ਵਿੱਚ ਕਰ ਲਈਆਂ, 50,000 ਜੰਬੂਰੇ ਤੇ 50,000 ਅੱਧੀਆਂ ਤੋਪਾਂ ਜਿਨ੍ਹਾਂ ਨੂੰ ਜੰਬੂਰੇ ਕਹਿੰਦੇ ਹੈ, ਇਹ ਛੋਟੀਆਂ ਤੋਪਾਂ 50,000 ਛੋਟੀਆਂ ਤੋਪਾਂ ਤੇ 10,000 ਵੱਡੀਆਂ ਤੋਪਾਂ ਤੇ 22 ਲੱਖ ਫੌਜ ਤਾਰਾ ਆਜਮ ਦੇ ਅਧੀਨ ਆ ਗਏ। ਤਖ਼ਤ ਦੇ ਉੱਤੇ ਬਹਿੰਦਿਆਂ ਸਾਰੀ ਵੀ ਜਿਹੜੇ ਚੰਗੇ ਸੂਰਮੇ ਵੇਖੇ, ਜਿਹੜੇ ਆਪਣੇ ਕੋਈ ਹਮ ਖਿਆਲੀ ਵੇਖੇ, ਉਹਨਾਂ ਦੇ ਬਖਸ਼ਿਸ਼ਾਂ ਕੀਤੀਆਂ, ਕਿਉਂਕਿ ਬਾਦਸ਼ਾਹ ਸੀ ਤੇ ਇਹਨੂੰ ਇਹ ਹੈ ਵੀ ਮੇਰਾ ਹਾਲਾ ਨਵਾਂ ਨਵਾਂ ਰਾਜ ਹੈ, ਨਵੇਂ ਰਾਜ 'ਚ ਬਗਾਵਤ ਹੋ ਜਾਂਦੀ ਹੈ ਵੀ ਸਾਰਿਆਂ ਨੂੰ ਮੈਂ ਆਪਣੇ ਵੱਲ ਦੇ ਕਰ ਲਵਾਂ, ਇਹ ਸੋਚ ਕੇ ਤਾਰੇ ਆਜਮ ਨੇ ਆਪਣੇ ਅਹਿਲਕਾਰਾਂ ਨੂੰ, ਅਫਸਰਾਂ ਨੂੰ, ਵਜ਼ੀਰਾਂ ਨੂੰ, ਸੰਤਰੀਆਂ ਨੂੰ, ਮੰਤਰੀਆਂ ਨੂੰ ਬਖਸ਼ਿਸ਼ਾਂ ਦਿੱਤੀਆਂ ਹਨ। ਗੱਲ ਕੀ ਵੀ ਜਿਹੜਾ ਦੱਖਣ ਦਾ ਇਲਾਕਾ ਹੈ ਉਹਨੂੰ ਸਾਰੇ ਨੂੰ ਇਹਨੇ ਅਪਣਾ ਲਿਆ, ਭਾਵ ਵੀ ਆਪਣਾ ਹੁਕਮ, ਆਪਣਾ ਰਾਜ ਦੱਖਣ ਦੇ ਵਿੱਚ ਕਾਇਮ ਕਰ ਦਿੱਤਾ, ਸਾਰਿਆਂ ਦੇ ਹੁਕਮ ਟਿਕਾ ਦਿੱਤਾ ਵੀ ਮੈਂ ਤੁਹਾਡਾ ਬਾਦਸ਼ਾਹ ਏ ਤੇ ਜੋ ਕਹੋਗੇ ਤੁਹਾਡੇ ਲਈ ਮੈਂ ਕਰਾਂਗਾ। ਇਹਦਾ ਕੁਝ ਕੁ ਦਿਨ ਲੰਘੇ ਤੇ ਤਾਰਾ ਆਜਮ ਨੇ ਜਦੋਂ ਤਖ਼ਤ ਸੰਭਾਲ ਲਿਆ ਤੇ ਇਹਨੇ ਆਪਣੇ ਭਰਾ ਬਹਾਦਰ ਸ਼ਾਹ ਦੀ ਗੱਲ ਸੁਣੀ ਵੀ ਮੇਰੇ ਰਾਜ ਦੇ ਵਿੱਚ ਮੇਰਾ ਤਖ਼ਤ ਖੋਹਣ ਦੇ ਲਈ ਬਹਾਦਰ ਸ਼ਾਹ ਨੇ ਬਗਾਵਤ ਕੀਤੀ ਹੈ ਤੇ ਫੌਜਾਂ ਲੈ ਕੇ ਮੇਰੇ ਨਾਲ ਜੰਗ ਕਰਨ ਦੇ ਲਈ ਦੱਖਣ ਨੂੰ ਆ ਰਿਹਾ ਏ। ਤਾਰਾ ਆਜਮ ਕਹਿੰਦੇ ਵੀ ਬੜਾ ਇਹ ਗੁੱਸੇ ਵਿੱਚ ਆਇਆ, ਬੜੀ ਖੁਣਸ ਖਾਧੀ ਤੇ ਬੜੇ ਹੰਕਾਰ ਵਿੱਚ ਕਹਿੰਦਾ ਹੈ ਵੀ ਮੇਰੇ ਕੋਲ ਇੰਨੀਆਂ ਫੌਜਾਂ ਨੇ ਤੇ ਮੇਰਾ ਭਰਾ ਕੀ ਵਿਗਾੜ ਦੂਗਾ। ਉਸੇ ਵੇਲੇ ਜਿੰਨੀਆਂ ਇਹਦੇ ਕੋਲ ਫੌਜਾਂ ਸੀ ਉਹਨਾਂ ਮਿਸਲਾਂ ਦੀਆਂ ਫੌਜਾਂ
ਸਬਜ਼ਾਂ ਵੱਲ ਵੇਖਿਆ, ਸਾਰਿਆਂ ਨੂੰ ਇਹਨੇ ਤਿਆਰ ਕੀਤਾ, ਕਹਿੰਦਾ ਅਲਰਟ 'ਚ ਹੋ ਜਾਓ, ਤਿਆਰ ਹੋ ਜਾਓ, ਬਹਾਦਰ ਸ਼ਾਹ ਦੇ ਨਾਲ ਜੰਗ ਕਰਕੇ ਉਹਨੂੰ ਮਾਰਨਾ ਹੈ ਫੜ ਕੇ। ਜਿੰਨੇ ਵੀ ਅਹਿਲਕਾਰ ਸਨ, ਜਿੰਨੇ ਵੀ ਫੌਜ ਦੇ ਮੁਖੀ ਸਨ, ਉਹਨਾਂ ਸਾਰਿਆਂ ਨੂੰ ਜਦੋਂ ਤਾਰੇ ਆਜ਼ਮ ਨੇ ਹੁਕਮ ਕੀਤਾ ਤੇ ਜੰਗ ਦੀ ਤਿਆਰੀ ਹੋ ਗਈ, ਉਧਰ ਉਹ ਦੱਖਣ ਤੋਂ ਚੜ੍ਹਾਈ ਕਰ ਲਏ। ਬਹੁਤੇ ਹਾਥੀਆਂ ਦੇ ਉੱਤੇ ਜਿਹੜੀ ਹੌਦੇ ਪਾਏ ਤੇ ਘੋੜਿਆਂ ਦੇ ਉੱਤੇ ਕਾਠੀਆਂ ਪਾ ਕੇ ਤਿਆਰੀਆਂ ਕੀਤੀਆਂ। ਆਪ ਕੰਨ ਬੰਬ ਵਜਾਏ, ਤਾਰਾ ਆਜ਼ਮ ਆਪ ਵੀ ਜੰਗ ਕਰਨ ਦੇ ਲਈ ਨਾਲ ਹੀ ਚੜਿਆ ਫੌਜਾਂ ਦੇ, ਤੇ ਬੜੇ ਨਗਾਰੇ ਵੱਜੇ ਨੇ, ਕਿਉਂਕਿ ਨਗਾਰੇ ਜਿਹੜੇ ਹਨ ਇਹੀ ਰਾਜ ਭਾਗ ਦੀ ਨਿਸ਼ਾਨੀ ਹੁੰਦੀ ਹੈ। ਹਰ ਕੋਈ ਆਪਣਾ ਡੰਕਾ ਵਜਾ ਕੇ ਦੱਸਦਾ ਹੈ ਵੀ ਮੇਰਾ ਰਾਜ ਹੈ, ਪਰ ਜਿਹਦੇ ਅਖੀਰ ਵਿੱਚ ਨਗਾਰੇ ਵੱਜਦੇ ਰਹਿਣ ਫਤਿਹ ਉਹਦੀ ਹੈ। ਨਗਾਰੇ ਵਜਾ ਕੇ ਤੇ ਤਾਰਾ ਆਜ਼ਮ ਦੀਆਂ ਫੌਜਾਂ ਵੀ ਚੜ੍ਹ ਪਈਆਂ। ਦੱਖਣ ਤੇ ਕਰ ਕੂਚ ਹਮੇਸ਼ਾ, ਕਹਿੰਦੇ ਤਾਂ ਦਿਨ ਪ੍ਰਤੀ ਦਿਨ ਦੱਖਣ ਤੋਂ ਕੂਚ ਕਰਦਿਆਂ ਹੋਇਆ ਦਿੱਲੀ ਵਾਲੇ ਪਾਸੇ ਨੂੰ ਤਾਰਾ ਆਜ਼ਮ ਆ ਰਿਹਾ ਏ, ਤੇ ਇਧਰੋਂ ਦਿੱਲੀ ਵੱਲ ਨੂੰ ਬਹਾਦਰ ਸ਼ਾਹ ਚੜ੍ਹ ਕੇ ਜਾ ਰਿਹਾ ਏ। ਸੁਣਿਓ ਜਦੋਂ ਆਉਂਦਾ ਸੁਣਿਆ ਤੇ ਆਪਣੇ ਦੇਸ਼ ਦੇ ਵਿੱਚ ਸੁਣ, ਹਾਂਜੀ ਬਹਾਦਰ ਸ਼ਾਹ ਕਿਹੜੇ ਇਲਾਕੇ ਦੇ ਵਿੱਚ ਮੇਰੇ ਨਾਲ ਜੰਗ ਕਰਨ ਦੇ ਲਈ ਫੌਜਾਂ ਇਕੱਠੀਆਂ ਕਰੀ ਬੈਠਾ ਏ। ਜਦੋਂ ਇਹਨੂੰ ਪਤਾ ਲੱਗਾ ਵੀ ਚੰਬਲ ਦੀ ਨਦੀ ਦੇ ਨੇੜੇ ਮੈਦਾਨ ਵਿੱਚ ਆਣ ਕੇ ਉਤਰਿਆ ਏ, ਗ੍ਰਾਮ ਪਿੰਡ ਛੋਟੇ ਪਿੰਡ ਵੱਡੇ ਪਿੰਡਾਂ ਨੂੰ ਲੰਘਦਿਆਂ ਜੰਗਲਾਂ ਨੂੰ ਲੰਘਦਿਆਂ ਹੋਇਆ ਫੌਜਾਂ ਤਾਹੋ ਤਾਹੀ ਬਾਹੋ ਤਾਹੀ ਆ ਰਹੀਆਂ ਨੇ। ਅੱਗੇ ਤੇ ਫੌਜਾਂ ਬਹੁਤੀਆਂ ਨੇ, 22 ਲੱਖ ਤਾਂ ਫੌਜ ਆ ਤਾਰਾ ਆਜ਼ਮ ਦੇ ਕੋਲ, ਤੇ ਜਿੱਥੇ ਡੇਰਾ ਕਰਦੇ ਆ ਉੱਥੇ ਪਾਣੀ ਸੁੱਕ ਜਾਂਦਾ, ਪਾਣੀ ਮੁਕਾ ਦਿੰਦੇ ਹਨ ਪੀਣ ਵਾਸਤੇ, ਪਾਣੀ ਨਹੀਂ ਬਚਦਾ। ਇੱਧਰ ਬਹਾਦਰ ਸ਼ਾਹ ਨੂੰ ਸਾਰੀ ਖਬਰ ਮਿਲੀ ਵੀ ਤੇਰਾ ਭਰਾ ਤਾਰਾ ਆਜ਼ਮ 22 ਲੱਖ ਫੌਜਾਂ ਲੈ ਕੇ, 10,000 ਤੋਪਾਂ, 50,000 ਛੋਟੀਆਂ ਤੋਪਾਂ ਲੈ ਕੇ ਬਿਲਕੁਲ ਤੇਰੇ ਨੇੜੇ ਪਹੁੰਚ ਗਿਆ ਹੈ। ਬਹਾਦਰ ਸ਼ਾਹ ਇੱਕ ਵਾਰ ਡਰ ਗਿਆ ਜਦੋਂ ਇਹਨੇ ਵੇਖਿਆ ਵੀ ਫੌਜ ਤਾਂ ਬਹੁਤੀ ਚੜ੍ਹ ਕੇ ਆ ਗਈ ਹੈ, ਵੀ ਮੈਂ ਜੰਗ ਵਾਸਤੇ ਤਾਂ ਤਿਆਰ ਹੋ ਗਿਆ ਹੈ, ਪਰ ਇਹਦੇ ਮਨ ਵਿੱਚ ਚਿੰਤਾ ਹੋ ਗਈ, ਸੰਸ਼ੇ ਹੋ ਗਿਆ ਵੀ ਇੰਨੀ ਫੌਜ ਦੇ ਨਾਲ ਮੈਂ ਕਿਵੇਂ ਲੜਾਂਗਾ। ਮੇਰੇ ਨਾਲੋਂ 10 ਗੁਣਾ ਤੋਂ ਵੀ ਵੱਧ ਫੌਜ ਮੇਰੇ ਭਰਾ ਤਾਰਾ ਆਜ਼ਮ ਦੇ ਨਾਲ ਆ ਰਹੀ ਹੈ। ਉਹਦੇ ਕੋਲ 10,000 ਤੋਪਾਂ ਨੇ, 50,000 ਉਹਦੇ ਕੋਲ ਜੰਬੂਰਾਂ ਛੋਟੀਆਂ ਤੋਪਾਂ ਨੇ, ਤੇ ਇੰਨੀ ਭਾਰੀ ਫੌਜ ਲੈ ਕੇ ਆ ਰਿਹਾ ਏ। ਬਹਾਦਰ ਸ਼ਾਹ ਚਿੰਤਾ 'ਚ ਪੈ ਗਿਆ ਵੀ ਮੈਂ ਕਿਵੇਂ ਆਪਣੇ ਭਰਾ ਦੇ ਨਾਲ ਲੜਾਂਗਾ, ਲਸ਼ਕਰ ਅਲਪ ਹੈ ਸੰਗ ਮੇਰੇ, ਕਿਉਂਕਿ ਜਿਹੜੀ ਮੇਰੇ ਨਾਲ ਲਸ਼ਕਰ ਹੈ, ਮੇਰੇ ਨਾਲ ਫੌਜ ਹੈ, ਫੌਜ ਥੋੜ੍ਹੀ ਹੈ, ਤੋਪਾਂ ਤਾਂ ਹੈ ਨਾ ਪਰ ਮੇਰੇ ਕੋਲ ਤੋਪਾਂ ਵੀ ਥੋੜ੍ਹੀਆਂ ਹਨ। ਫਿਰ ਸੋਚਦਾ ਹੈ ਵੀ ਬਹਾਦਰ ਸ਼ਾਹ ਆਪਣੇ ਆਪ ਨੂੰ ਕਹਿੰਦਾ, ਉਹ ਬਹਾਦਰ ਸ਼ਾਹ ਤੂੰ ਕਿਉਂ ਚਿੰਤਾ ਕਰਦਾ ਹੈ, ਤੈਨੂੰ ਕਲਗੀਧਰ ਨੇ ਕਿਹਾ ਨਾ ਵੀ ਤੂੰ ਜੰਗ ਕਰ, ਤੇਰੀ ਫਤਿਹ ਕਰਾਵਾਂਗੇ। ਇੱਕ ਪਾਸੇ ਫੌਜ ਵੇਖ ਕੇ ਤੇ ਚਿੰਤਾ ਕਰਦਾ ਹੈ ਵੀ ਤਾਰੇ ਆਜ਼ਮ ਨਾਲ ਕਿਵੇਂ ਲੜੋ, ਦੂਜੇ ਪਾਸੇ ਫਿਰ ਮਨ 'ਚ ਖਿਆਲ ਆਇਆ ਵੀ ਕਲਗੀਧਰ ਸਾਹਿਬ ਦੇ ਬਚਨ ਨੇ ਵੀ ਫਤਿਹ ਤੇਰੀ ਹੋਵੇਗੀ, ਜਿੱਤ ਤੇਰੀ ਹੋਵੇਗੀ, ਸਤਿਗੁਰਾਂ ਦੇ ਬਚਨਾਂ ਤੇ ਭਰੋਸਾ ਰੱਖ ਕੇ ਬਹੁਤਾ ਤਗੜਾ, ਕਹਿੰਦਾ ਵੀ ਹੁਣ ਤਾਂ ਜੰਗ ਹੀ ਕਰਨਾ ਪੈਣਾ, ਨਾਲੇ ਮਹਾਰਾਜ ਸਾਹਿਬ ਦੇ ਬਚਨਾਂ ਤੇ ਮੈਨੂੰ ਸਿਦਕ ਰੱਖਣਾ ਚਾਹੀਦਾ, ਤੇ ਜੇ ਮੈਂ ਹੋਰ ਕੋਈ ਯਤਨ ਸੋਚਾਂ ਤਾਂ ਹੋਰ ਕੋਈ ਉਪਾਵ ਤਾਂ ਹੀਲਾ ਤਾਂ ਹੁਣ ਬਣ ਹੀ ਨਹੀਂ ਸਕਦਾ ਜੰਗ ਕੀਤੇ ਤੋਂ ਬਿਨਾ, ਹੁਣ ਤਾਂ ਇੱਕ ਅੱਲਾ ਦਾ ਹੀ ਆਸਰਾ ਏ, ਤੇ ਅੱਲਾ ਦੇ ਸਰੂਪ ਗੁਰੂ ਕਲਗੀਧਰ ਦਾ ਮੈਨੂੰ ਆਸਰਾ ਏ। ਬਹਾਦਰ ਸ਼ਾਹ ਕਹਿੰਦਾ ਹੈ ਵੀ ਮੈਂ ਸੁਣਿਆ ਹੈ ਵੀ ਜਿਹੜੇ ਥੋੜੇ ਹੋਣ ਨਾ, ਜਿਹੜੇ ਕਮਜ਼ੋਰ ਹੋਣ, ਉਹਨਾਂ ਦੀ ਮਦਦ ਖੁਦਾ ਆਪ ਕਰਦਾ ਹੁੰਦਾ, ਏਦਾਂ ਦਾ ਇਹਦੇ ਮਨ ਵਿੱਚ ਭਰੋਸਾ ਵੱਧ ਰਿਹਾ ਏ। ਇਸ ਕਰਕੇ ਮੇਰੇ ਮਨ ਦੇ ਵਿੱਚ ਕਹਿੰਦਾ ਨਿਸ਼ਚਾ ਹੁੰਦਾ ਏ ਵੀ ਬਹਾਦਰ ਸ਼ਾਹ ਤੈਨੂੰ ਡਰਨਾ ਨਹੀਂ ਚਾਹੀਦਾ, ਤੇਰੇ ਵੱਲ ਖੁਦਾ ਹੋਵੇਗਾ, ਤੇਰੇ ਵੱਲ ਗੁਰੂ ਕਲਗੀਧਰ ਸਾਹਿਬ ਹੋ ਕੇ ਮਦਦ ਕਰਨਗੇ, ਫੇਰ ਕੀ ਹੈ ਤੇਰੀ ਫੌਜ ਥੋੜੀ ਹੈ। ਇਹ ਕਵੀ ਜੀ ਸਾਰਾ ਹੀ ਪ੍ਰਕਰਨ ਨਾਲ ਹੀ ਲੈ ਰਹੇ ਨੇ ਵੀ ਉਧਰੋਂ ਦੱਖਣ ਵੱਲੋਂ ਤਾਰਾ ਆਜ਼ਮ ਚੜ੍ਹ ਕੇ ਨੇੜੇ ਆ ਗਿਆ, ਇੱਧਰ ਬਹਾਦਰ ਸ਼ਾਹ ਸੋਚਾਂ ਸੋਚਦਾ ਚੜ੍ਹ ਕੇ ਚਲਾ ਗਿਆ, ਤੇ ਇੱਧਰ ਕਲਗੀਧਰ ਮਹਾਰਾਜ ਸਾਹਿਬ ਜੀ ਜਿਹੜੇ ਬਘੌਰ ਤੋਂ ਅੱਗੇ ਲੰਘੇ ਸਨ ਦੱਖਣ ਨੂੰ ਜਾਂਦੇ ਆਇਆ, ਤੇ ਜਦੋਂ ਬਹਾਦਰ ਸ਼ਾਹ ਮਹਾਰਾਜ ਜੀ ਸ਼ਰਨ ਪਿਆ ਆਨੰਦ ਲਾਲ ਜੀ ਦੇ ਰਾਹੀਂ,
ਤਾਂ ਸਤਿਗੁਰੂ ਨੇ ਇਹਨੂੰ ਕਿਹਾ ਸੀ ਵੀ ਅਸੀਂ ਵੀ ਆਉਂਦੇ ਹਾਂ। ਮਹਾਰਾਜ ਉੱਥੋਂ ਵਾਪਸ ਦਿੱਲੀ ਵੱਲ ਨੂੰ ਮੁੜ ਆਏ। ਦਿੱਲੀ ਜਿਸਕੋ ਗਮਨ ਕਰੇ ਸੋ, ਨੇਤੀ ਮਹਾਰਾਜ ਕੂਚ ਕਰਦੇ ਆ ਪੜਾ ਦਰ ਪੜਾ, ਜਿੱਥੇ ਕੋਈ ਰਾਤ ਠਹਿਰਦੇ ਆ ਤੇ ਸਵੇਰੇ ਚਾਲਾ ਮਾਰਦੇ ਆ, ਤੇ ਦਿੱਲੀ ਵਾਲੇ ਪਾਸੇ ਨੂੰ ਮਹਾਰਾਜ ਜੀ ਆ ਰਹੇ ਨੇ। ਸੰਗ ਖਾਲਸਾ ਦਲ ਸਮਝਾਏ, ਮਹਾਰਾਜ ਦੇ ਨਾਲ ਖਾਲਸਾ ਦਲ ਸਮੂਹ ਜਕਾਰੇ ਬੁਲਾਉਂਦਾ, ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਤੇ ਨਗਾਰੇ ਕਰ ਦਰਸ਼ਨ ਕਰਦਾ ਨਗਾਰੇ ਵਜਾਉਂਦਾ ਆ ਰਿਹਾ ਧੌਂਸਿਆਂ ਤੇ ਚੁੱਬਾਂ ਲਾ ਕੇ। ਮਹਿਮਾ ਸੁਣਨਾ ਮਿਲੇ ਸੋ ਆਏ, ਤੇ ਜਦੋਂ ਨਗਾਰਿਆਂ ਦੀ ਆਵਾਜ਼ ਨੇੜੇ ਤੇੜੇ ਦੇ ਨਗਰਾਂ ਦੇ ਲੋਕ ਸੁਣਦੇ ਆ, ਪੁੱਛਦੇ ਆ ਵੀ ਕੌਣ ਹੈ, ਤੇ ਜਾਣਕਾਰ ਦੱਸਦੇ ਆ ਵੀ ਗੁਰੂ ਕਲਗੀਧਰ ਮਹਾਰਾਜ ਜੀ ਆਏ ਨੇ, ਤੇ ਮਹਾਰਾਜ ਸਾਹਿਬ ਦੀ ਮਹਿਮਾ ਸੁਣ ਕੇ ਗੁਰੂ ਦਾ ਪ੍ਰਤਾਪ ਸੁਣ ਕੇ ਦਰਸ਼ਨ ਦੇਤੇ ਕਰਤ ਨਿਹਾਲ, ਅਨੇਕਾਂ ਨਗਰਾਂ ਦੇ ਲੋਕ ਆ ਕੇ ਮਹਾਰਾਜ ਦੇ ਦਰਸ਼ਨ ਕਰਦੇ ਨੇ, ਤੇ ਜਿਹੜਾ ਭਾਵਨਾ ਨਾਲ ਦਰਸ਼ਨ ਕਰਦਾ ਸਤਿਗੁਰੂ ਉਹਨੂੰ ਨਿਹਾਲ ਕਰ ਦਿੰਦੇ ਨੇ, ਉਹਨੂੰ ਆਨੰਦਿਤ ਕਰ ਦਿੰਦੇ, ਦੁੱਖਾਂ ਤੋਂ ਰਹਿਤ ਕਰ ਦਿੰਦੇ ਹਨ। ਪੁਰਹੇ ਕਾਮਨਾ ਜਨਨ ਕਿਰਪਾਲ, ਜਿਹੜਾ ਵੀ ਮਹਾਰਾਜ ਦੀ ਸ਼ਰਨ ਆਉਂਦਾ ਏ ਸੇਵਕ ਬਣ ਕੇ, ਉਹਦੀ ਮਹਾਰਾਜ ਜੀ ਕਾਮਨਾ ਪੂਰੀ ਕਰਦੇ ਹਨ, ਉਹਦੀ ਖਾਹਿਸ਼ ਪੂਰੀ ਕਰਦੇ ਨੇ। ਇੱਧਰ ਮਹਾਰਾਜ ਦਿੱਲੀ ਵੱਲ ਨੂੰ ਵਾਪਸ ਮੁੜੇ ਨੇ ਬਘੌਰ ਸ਼ਹਿਰ ਤੋਂ ਅੱਗਿਓਂ ਲੰਘ ਕੇ, ਤੇ ਇੱਧਰ ਕਹਿੰਦੇ ਔਰੰਗਜ਼ੇਬ ਦੇ ਜਿਹੜੇ ਦੋਵੇਂ ਪੁੱਤਰ ਹਨ ਬਹਾਦਰ ਸ਼ਾਹ ਤੇ ਤਾਰਾ ਆਜਮ, ਇਹਨਾਂ ਦੋਵਾਂ ਦੀਆਂ ਫੌਜਾਂ ਨੇੜੇ ਆ ਗਈਆਂ, ਤੇ ਚੰਬਲ ਨਦੀ ਦੇ ਕਿਨਾਰੇ ਤੇ ਜਿੱਥੇ ਜੰਜੂ ਨਾਮ ਦਾ ਟਿਕਾਣਾ ਮੈਦਾਨ ਹੈ ਉੱਥੇ ਕਹਿੰਦੇ ਜੰਗ ਸ਼ੁਰੂ ਹੋ ਗਿਆ ਦੋਵਾਂ ਭਰਾਵਾਂ ਦਾ। ਬਸ ਫੇਰ ਕੀ ਹੈ, ਦੋਵਾਂ ਪਾਸਿਆਂ ਤੋਂ ਦੋਹਰੀਆਂ ਚੋਬਾਂ ਵੱਜੀਆਂ ਨੇ ਜੋ ਜੰਗ ਦੀ ਨਿਸ਼ਾਨੀ ਹੁੰਦੀ ਹੈ, ਨਗਾਰੇ ਵੱਜੇ, ਸੂਰਮਿਆਂ ਦੇ ਵਿੱਚ ਜੋਸ਼ ਭਰਨ ਵਾਲੇ ਨਰਸਿੰਘੇ ਵਜੇ ਨੇ, ਜਿਨ੍ਹਾਂ ਦਾ ਬੜਾ ਭਾਰੀ ਸ਼ਬਦ ਆਵਾਜ਼ਾਂ ਹੋ ਰਿਹਾ ਏ। ਲਸ਼ਕਰ ਪਰੇ ਘਰੇ ਅਰ ਅਰੇ, ਕਹਿੰਦੇ ਵੀ ਜਿਹੜੇ ਲਸ਼ਕਰ ਹੈ ਨਾ ਜਿਹੜੀਆਂ ਫੌਜਾਂ ਨੇ ਪਰੇ ਬਣਾ ਬਣਾ ਕੇ ਜਥੇ ਬਣਾ ਬਣਾ ਕੇ ਵੈਰੀਆਂ ਦੇ ਨਾਲ ਲੜਨ ਲੱਗ ਪਏ, ਵੈਰੀਆਂ ਦੇ ਸਾਹਮਣੇ ਅੜ ਗਏ, ਬਹੁਤੀਆਂ ਤੋਪਾਂ ਦੋਵਾਂ ਪਾਸਿਆਂ ਤੋਂ ਇੱਕੇ ਵਾਰ ਚੱਲੀਆਂ ਨੇ, ਤੇ ਇੰਨਾ ਭਾਰੀ ਆਵਾਜ਼ਾਂ ਹੋਇਆ ਵੀ ਸਾਰਾ ਆਕਾਸ਼ ਹੀ ਸ਼ਬਦ ਦੇ ਨਾਲ ਭਰ ਗਿਆ। ਇੱਕੇ ਵਾਰ ਜਦੋਂ ਦੋਵੇਂ ਫੌਜਾਂ ਜੁੜੀਆਂ ਏ ਤਾਂ ਧੂਮ ਧਾਰ ਪਸਰੀ ਇੱਕ ਵਾਰੀ, ਜਿਹੜਾ ਤੋਪਾਂ ਚੋਂ ਨਿਕਲਿਆ ਧੂੰਆਂ ਏ ਉਹੀ ਚਾਰ ਸਫੇਰੇ ਫੈਲ ਗਿਆ ਪਸਰ ਗਿਆ। ਇੱਕ ਤਾਂ ਤੋਪਾਂ ਚੱਲਣ ਦਾ ਧੂੰਆਂ ਬਹੁਤ ਹੋਇਆ, ਦੂਸਰਾ ਫੌਜਾਂ ਦੇ ਪੈਰਾਂ ਕਰਕੇ, ਘੋੜਿਆਂ ਹਾਥੀਆਂ ਦੇ ਪੈਰਾਂ ਕਰਕੇ ਘੱਟਾ ਮਿੱਟੀ ਧੂੜ ਬੜਾ ਉੱਡਿਆ ਆਕਾਸ਼ ਦੇ ਵਿੱਚ, ਇੰਨਾ ਧੂੰਆਂ ਤੇ ਇੰਨਾ ਧੂੜ ਹੋਇਆ ਕਹਿੰਦੇ ਆਪਣੀਆਂ ਅੱਖਾਂ ਦੇ ਨਾਲ ਆਪਣੇ ਹੱਥ ਵੀ ਨਹੀਂ ਦਿਖਦੇ। ਜਮੂਰਾਂ ਦੀ ਇੱਕੇ ਵਾਰ ਸਲਖ ਹੋਈ ਹੈ, ਸਲਖ ਕਹਿੰਦੇ ਨੇ ਵੀ ਜਿੰਨੀਆਂ ਤੋਪਾਂ ਹੋਣ ਤੇ ਇੱਕੇ ਵਾਰਾਂ ਚਲਾ ਦੇਣੀਆਂ, ਜਾਂ ਜਿੰਨੀਆਂ ਬੰਦੂਕਾਂ ਹੋਣ ਇੱਕੇ ਵਾਰਾਂ ਚਲਾਉਣੀਆਂ, ਇਕੱਠੀਆਂ ਚਲਾਉਣੀਆਂ ਨੂੰ ਸਲਖ ਕਹਿੰਦੇ ਨੇ, ਤੇ ਦੋਵਾਂ ਪਾਸਿਆਂ ਤੋਂ ਜਮੂਰਾਂ ਦੀ ਇੱਕੇ ਵਾਰੀ ਸਲਖ ਹੋਈ ਹੈ, ਦੋਵਾਂ ਪਾਸਿਆਂ ਤੋਂ ਲੋਹੇ ਦਾ ਹੀ ਮੀਂਹ ਪੈਣ ਲੱਗ ਪਿਆ, ਲੋਹੇ ਤੇ ਲੋਹਾ ਖੜਕਿਆ, ਚੰਗਿਆੜੇ ਨਿਕਲੇ ਜਿਵੇਂ ਬਿਜਲੀ ਲਿਸ਼ਕਦੀ ਹੈ, ਐਸਾ ਕਹਿੰਦੇ ਸ਼ਬਦ ਹੋਇਆ ਆਕਾਸ਼ ਹੀ ਜਿਵੇਂ ਕਹਿੰਦੇ ਫਟ ਕੇ ਤੇ ਧਰਤੀ ਤੇ ਡਿੱਗ ਪਿਆ ਹੋਵੇ, ਦੜੰਮ ਕਰਕੇ ਆਵਾਜ਼ ਆਵੇ, ਬੜੇ ਭਿਆਨਕ ਸ਼ਬਦ ਦੇ ਨਾਲ ਮਾਰ ਲਓ ਫੜ ਲਓ ਤੇ ਤੋਪਾਂ ਬੰਦੂਕਾਂ ਗੋਲੀਆਂ ਦੀ ਆਵਾਜ਼ ਨਾਲ ਸਾਰਾ ਆਕਾਸ਼ ਗੂੰਜ ਉੱਠਿਆ, ਮਾਰ ਲਓ ਮਾਰ ਲਓ ਦੋਵਾਂ ਦਲਾਂ ਦੇ ਸੂਰਮੇ ਕਹਿ ਕੇ ਤੇ ਰੌਲਾ ਪਾਉਂਦੇ ਹਨ। ਇਹਦਾ ਜੰਗ ਸ਼ੁਰੂ ਹੋਇਆ ਤੇ ਪਹਿਲਾ ਦਿਨ ਸਾਰਾ ਹੀ ਜੰਗ ਮਚਾਉਂਦਿਆਂ ਹੋਇਆ ਤਾਰਾ ਆਜਮ ਤੇ ਬਹਾਦਰ ਸ਼ਾਹ ਦੀ ਫੌਜ ਨੇ ਬਤੀਤ ਕੀਤਾ। ਪਹਿਲੇ ਦਿਨ ਦੀ ਜੰਗ ਦੇ ਵਿੱਚ ਕਈ ਸੂਰਮੇ ਤੇ ਕਈ ਘੋੜੇ ਮਾਰੇ ਗਏ ਦੋਵਾਂ ਪਾਸਿਆਂ ਦੇ, ਸੂਰਜ ਛਿਪ ਗਿਆ ਤੇ ਦੋਵੇਂ ਫੌਜਾਂ ਪਛਾਂਹ ਹਟ ਆਈਆਂ। ਪੁਰਾਣੇ ਸਮਿਆਂ ਦੇ ਵਿੱਚ ਇਹ ਕਾਇਦਾ ਇੱਕ ਨਿਯਮ ਹੁੰਦਾ ਸੀ ਵੀ ਜਿੰਨਾ ਚਿਰ ਦੇਣ ਆਇਆ ਉਹਨਾਂ ਚਿਰ ਜੰਗ ਹੋਵੇਗਾ, ਹਨੇਰਾ ਹੋਣ ਤੇ ਫੌਜਾਂ ਆਪੋ ਆਪਣੇ ਡੇਰਿਆਂ ਤੇ ਆ ਕੇ ਬਹਿ ਜਾਂਦੀਆਂ ਸਨ, ਡੇਰਾ ਕੀਤਾ ਤੇ ਦੋਵਾਂ ਦਲਾਂ ਦੇ ਜਿਹੜੇ ਫੌਜੀ ਨੇ ਹੁਣ ਕੁਝ ਖਾਣਾ ਚਾਹੁੰਦੇ ਨੇ, ਸਾਰਾ ਦਿਨ ਲੜਦੇ ਆਇਆ ਭੁੱਖ ਦੇ ਨਾਲ ਆਂਦਰਾਂ ਕਲਪ ਰਹੀਆਂ ਨੇ, ਖਾ ਪੀ ਕੇ ਕਹਿੰਦੇ ਰੱਜ ਕੇ, ਤੇ ਜਿਹੜੀ ਥਕਾਵਟ ਸੀ ਨਾ ਸਾਰੇ ਦਿਨ ਦੀ ਜੰਗ ਕਰਨ ਦੀ
ਉਹ ਰੱਜ ਕੇ ਭੋਜਨ ਛੱਕ ਕੇ ਆਪਣੀ ਥਕਾਵਟ ਨਾਸ਼ ਕੀਤੀ ਤੇ ਫਿਰ ਸਾਵਧਾਨ ਹੋ ਗਏ, ਤਿਆਰ ਪਰ ਤਿਆਰ ਹੋ ਗਏ। ਜਾਗਰਤ ਸੋਵਤ ਰਾਤ ਬਿਤਾਏ, ਇਹ ਤਾਂ ਭਾਵੇਂ ਜੰਗ ਤਾਂ ਰਾਤ ਨੂੰ ਨਹੀਂ ਸੀ ਹੁੰਦਾ ਪਰ ਸਾਵਧਾਨ ਹੋ ਕੇ ਰਹਿਣਾ ਪੈਂਦਾ ਸੀ। ਰਾਤ ਜਾਂਦਿਆਂ ਜਾਗਦਿਆਂ ਹੋਇਆਂ ਤੇ ਸੌਂਦਿਆਂ ਹੋਇਆਂ, ਇੱਕ ਜਾਗ ਪਿਆ ਇੱਕ ਸੌਂ ਗਿਆ, ਇੱਦਾਂ ਕਰਦੇ ਫੌਜਾਂ ਨੇ ਰਾਤ ਬਤੀਤ ਕੀਤੀ ਹੈ। ਸਵੇਰੇ ਨਹਾ ਧੋ ਕੇ ਤੇ ਫੌਜਾਂ ਫਿਰ ਸਾਰੀਆਂ ਜੰਗ ਲਈ ਤਿਆਰ ਹੋ ਗਈਆਂ। ਦੁਬਾਰਾ ਦੂਸਰਾ ਦਿਨ ਹੋਇਆ, ਸੂਰਜ ਚੜਿਆ ਤੇ ਲੜਨ ਦੇ ਵਾਸਤੇ ਦੋਵੇਂ ਦਲ ਜਿਹੜੇ ਹਨ ਚੱਲੇ ਹਨ ਅੱਗੇ ਨੂੰ। ਗੋਲੇ ਚੱਲਦੇ ਆ, ਗੋਲੀਆਂ ਚੱਲਦੀਆਂ ਨੇ ਜਿਨ੍ਹਾਂ ਦੇ ਛੁੱਟਣ ਕਰਕੇ ਬੜਾ ਭਾਰੀ ਆਵਾਜ਼ਾਂ, ਬੜੀ ਬੜਾ ਭਾਰੀ ਸ਼ਬਦ ਹੁੰਦਾ ਏ। ਘੋੜਿਆਂ ਨੂੰ ਭਜਾਉਂਦੇ ਨੇ ਸੂਰਮੇ ਤੇ ਭਜਾਉਂਦੇ ਹੋਏ ਘੋੜੇ ਤੇ ਜਾਂਦੇ, ਗੋਲੀ ਮਾਰਦੇ ਹਨ ਬੰਦੂਕ ਦੇ ਵਿੱਚੋਂ ਇੱਕ ਦੂਜੇ ਦੇ। ਕੋਈ ਤੀਰਾਂ ਦਾ ਮਾਰ ਹੈ ਤੇ ਉਹ ਤੀਰ ਮਾਰ ਕੇ ਦੂਸਰੇ ਦੇ ਅੰਗ ਫੋੜ ਦਿੰਦਾ, ਨਾਸ਼ ਕਰੀ ਜਾ ਰਿਹਾ ਏ। ਕੋਈ ਬੰਬਲੀ ਵਾਲੇ ਨੇਜੇ ਭਰਮਾ ਰਿਹਾ ਹੈ। ਨੇਜਿਆਂ ਦੀਆਂ ਵੀ ਕਿਸਮਾਂ ਹੁੰਦੀਆਂ ਨੇ, ਜਿਵੇਂ ਕਹਿੰਦੇ ਨਾਗਣੀ ਵਰਸ਼ਾ ਜਿਹਦੇ ਨਾਲ ਹਾਥੀ ਮਾਰਿਆ ਸੀ ਭਾਈ ਬਚਿੱਤਰ ਸਿੰਘ ਨੇ, ਜਿਵੇਂ ਕਹਿੰਦੇ ਨੇ ਕਰਪਾ ਵਰਸ਼ਾ, ਇਹ ਬੜਾ ਚੌੜਾ ਜਿਹਾ ਹੁੰਦਾ ਜਿਹਦੇ ਨਾਲ ਕਲਗੀਧਰ ਮਹਾਰਾਜ ਨੇ ਗੁਰੂ ਕੇ ਲਾਹੌਰ ਤਿੰਨ ਵਾਰਾਂ ਮਾਰ ਕੇ ਤਰਬੈਣੀ ਕੱਢੀ ਸੀ, ਪਾਣੀ ਪ੍ਰਗਟ ਕੀਤਾ ਸੀ। ਕੋਈ ਨਿਰਾ ਵਰਸ਼ਾ ਤੇ ਕੋਈ ਬੰਬਲੀ ਆਲਾ, ਜਿਵੇਂ ਆਰਾ ਹੁੰਦਾ ਹੈ ਨਾ ਤੇ ਆਰੇ ਦੇ ਛੋਟੇ ਛੋਟੇ ਦੰਦੇ ਹੁੰਦੇ ਆ, ਇੱਦਾਂ ਜਿਹੜੇ ਵਰਸ਼ੇ ਦੇ ਅੱਗੇ ਦੰਦੇ ਨਿਕਲੇ ਹੋਣ ਉਹਨੂੰ ਬੰਬਲੀ ਆਲਾ ਵਰਸ਼ਾ ਕਹਿੰਦੇ ਨੇ। ਤੇ ਉਹ ਬੰਬਲੇ ਵਾਲਾ ਕੀ ਕਰਦਾ ਹੈ ਵੀ ਜਿਹੜੇ ਵੱਜੇ ਤੇ ਜਦੋਂ ਉਹਨੂੰ ਫਿਰ ਵਾਪਸ ਖਿੱਚਦੇ ਆ, ਨਾਲ ਹੀ ਦੁਸ਼ਮਣ ਦੀਆਂ ਆਂਦਰਾਂ ਖਿੱਚ ਕੇ ਬਾਹਰ ਲੈ ਆਉਂਦਾ ਹੈ। ਇੱਦਾਂ ਕਹਿੰਦੇ ਵੀ ਬੰਬਲੇ ਵਾਲੇ ਜਿਹੜੇ ਵਰਸ਼ੇ ਉਹਨਾਂ ਨੂੰ ਭਰਮਾ ਕੇ ਘੁਮਾ ਘੁਮਾ ਕੇ ਮਧਾਣੀ ਦੀ ਤਰ੍ਹਾਂ ਮਾਰਦੇ ਹਨ। ਆਪਸ ਦੇ ਵਿੱਚ ਮਿਲ ਮਿਲ ਕੇ ਇੱਕ ਦੂਜੇ ਦੇ ਸ਼ਸਤਰਾਂ ਦੇ ਵਾਰ ਕਰਦੇ ਹਨ। ਇਹ ਵੇਖੋ, ਧੰਨ ਗੁਰੂ ਕਲਗੀਧਰ ਮਹਾਰਾਜ ਨੇ ਕਿਹਾ ਸੀ ਨਾ ਆਪ ਲੜੂ ਨਾ ਫੌਜ ਲੜਾਓ, ਬਟ ਬੀਰਨ ਸੇਤੀ ਬਾਂਧ ਮਗਾਓ, ਨਾ ਛਾਡੂ ਖਲਕ ਨਾ ਛਾਡੂ ਬਲਖ, ਪਰਬਤ ਕਾਟੂ ਈਰਾਨ ਖੁਰਾਸਾਨ ਕੇ। ਇਹੋ ਜਿਹਾ ਵੀ ਸਮਾਂ ਆਇਆ, ਕਹਿੰਦੇ ਨਾ ਆਪ ਲੜਨਾ ਤੇ ਨਾ ਹੀ ਆਪਣੀ ਫੌਜ ਲੜਾਉਣੀ ਹੈ। ਸਿੰਘਾਂ ਕਿਹਾ ਮਹਾਰਾਜ ਫੇਰ, ਕਹਿੰਦੇ ਇਹਨਾਂ ਨੂੰ ਆਪਸ 'ਚ ਹੀ ਲੜਾਉਣਾ। ਹੁਣ ਔਰੰਗਜ਼ੇਬ ਦੇ ਦੋਵੇਂ ਪੁੱਤਰ ਆਪਸ ਵਿੱਚ ਲੜ ਰਹੇ ਨੇ, ਤੁਰਕੜੇ ਆਪਸ ਦੇ ਵਿੱਚ ਲੜ ਲੜ ਕੇ ਇੱਕ ਦੂਜੇ ਨੂੰ ਮਾਰ ਰਹੇ ਹਨ। ਅੰਧ ਧੁੰਦ ਹੋ ਗਿਆ, ਇੰਨਾ ਘੱਟਾ ਮਿੱਟੀ ਧੂੜ ਤੇ ਧੂੰਆਂ ਹੋਇਆ ਵੀ ਅੱਖਾਂ ਦੇ ਨਾਲ ਕੁਝ ਦਿਖਦਾ ਨਹੀਂ ਸਾਫ਼। ਬੜੀਆਂ ਭਿਆਨਕ ਜਿੱਥੇ ਤੋਪਾਂ ਚੱਲਦੀਆਂ ਨੇ ਉੱਥੇ ਊਠ ਤੇ ਰੱਖ ਕੇ ਚਲਾਉਣ ਵਾਲੀਆਂ ਵੱਡੀਆਂ ਜਿਹੜੀਆਂ ਬੰਦੂਕਾਂ ਜਿਨ੍ਹਾਂ ਨੂੰ ਸੁਤਰ ਕਹਿੰਦੇ ਨੇ, ਸੁਤਰ ਨਾਲ ਊਠ ਦੇ ਉੱਤੇ ਰੱਖ ਕੇ ਚਲਾਉਣ ਵਾਲੀਆਂ ਬੰਦੂਕਾਂ, ਕੁੜਨਾਲ ਘੋੜਿਆਂ ਦੇ ਉੱਤੇ ਕਹਿੰਦੇ ਰੱਖ ਕੇ ਚਲਾਉਣ ਵਾਲੀਆਂ ਜਿਹੜੀਆਂ ਬੰਦੂਕਾਂ ਛੋਟੀਆਂ ਤੋਪਾਂ, ਇਹਨਾਂ ਦੇ ਵਿੱਚੋਂ ਗੋਲੇ ਤੇ ਗੋਲੀਆਂ ਚੱਲ ਰਹੇ ਨੇ। ਦੂਜੇ ਦਿਨ ਵੀ ਏਦਾਂ ਜੰਗ ਹੁੰਦਾ ਰਿਹਾ ਸਾਰਾ ਦਿਨ, ਤੇ ਸੂਰਜ ਛਿਪੇ ਤੋਂ ਫਿਰ ਵਾਪਸ ਹਟ ਗਏ। ਰਾਤ ਦੇ ਸਮੇਂ ਸਾਰਿਆਂ ਨੇ ਵਿਸ਼ਰਾਮ ਕੀਤਾ। ਤੀਸਰਾ ਦਿਨ ਹੋਇਆ, ਸੂਰਜ ਚੜ੍ਹਦੇ ਨਾਲ ਨਗਾਰੇ ਵੱਜ ਗਏ ਤੇ ਫਿਰ ਜੰਗ ਸ਼ੁਰੂ ਹੋ ਗਈ। ਨਗਾਰੇ ਦੀ ਆਵਾਜ਼ ਸੁਣ ਕੇ ਦੋਵਾਂ ਦਲਾਂ ਦੇ ਤਾਰਾ ਆਜ਼ਮ ਤੇ ਬਹਾਦਰ ਸ਼ਾਹ ਦੀਆਂ ਫੌਜਾਂ ਦੇ ਸੂਰਮੇ ਤਿਆਰ ਬੁਰ ਤਿਆਰ ਹੋ ਗਏ। ਇੱਦਾਂ ਦੋਵੇਂ ਪਾਸਿਆਂ ਦੇ ਦੋਵਾਂ ਭਰਾਵਾਂ ਦੇ ਦਲ ਮੁਕਾਬਲੇ ਤੇ ਆ ਗਏ ਚੰਬਲ ਨਦੀ ਦੇ ਕਿਨਾਰੇ। ਇੱਕ ਦੂਜੇ ਤੇ ਹਮਲਾ ਕਰਦੇ ਹੈ ਤੇ ਸੂਰਮੇ ਇੱਕ ਦੂਜੇ ਦੇ ਸ਼ਸਤਰ ਮਾਰ ਕੇ ਫੱਟ ਲਾਉਂਦੇ ਹਨ। ਉਧਰ ਤਾਰਾ ਆਜ਼ਮ ਜਿਹੜਾ ਹੈ ਜਿਹਦੇ ਕੋਲ ਬਹੁਤਾ ਵੱਡਾ ਲਸ਼ਕਰ ਹੈ, 22 ਲੱਖ ਫੌਜਾਂ ਹਨ, ਇੱਕ ਵਾਰਾ ਕਹਿੰਦੇ ਵੀ ਧਾਵਾ ਬੋਲ ਕੇ ਆਪਣੇ ਛੋਟੇ ਭਰਾ ਦੀਆਂ ਫੌਜਾਂ ਦੇ ਉੱਤੇ ਪੈ ਗਿਆ। ਉਧਰ ਤੀਸਰੇ ਦਿਨ ਬਹਾਦਰ ਸ਼ਾਹ ਆਪ ਹਾਥੀ ਦੇ ਉੱਤੇ ਚੜ੍ਹ ਕੇ ਜੰਗ ਕਰਨ ਦੇ ਲਈ ਅੱਗੇ ਵਧਿਆ ਤੇ ਜਦੋਂ ਵੇਖਿਆ ਵੀ ਬਹਾਦਰ ਸ਼ਾਹ ਆਇਆ, ਇਹ ਆਪਣੇ ਭਰਾ ਨੂੰ ਆਇਆ ਵੇਖ ਕੇ ਤਾਰਾ ਆਜ਼ਮ ਵੀ ਜੰਗ ਦੇ ਵਿੱਚ ਪਹੁੰਚ ਗਿਆ। ਦੋਵਾਂ ਭਰਾਵਾਂ ਨੇ ਕਹਿੰਦੇ ਵੀ ਜੰਗ ਪਵਾਇਆ, ਇੱਕ ਦੂਸਰੇ ਦੇ ਨਾਲ ਲੜ ਰਹੇ ਹਨ। ਗੋਲੀਆਂ ਚੱਲਦੀਆਂ ਨੇ, ਤੋਪਾਂ ਚੱਲਦੀਆਂ ਹਨ,
एक हाथी दे उपर अंबारी दे वेच कहिंदे बहादुर शाह बैठा होया ए ते प्यारे भाई धर्म सिंह जिन्हां नूं कलगीधर साहिब जी ने भेजा है ना पंज सिंह दे के बहादुर शाह की मदद करन दे लई भाई धर्म सिंह नूं बहादुर शाह ने अपने नाल ही हाथी की अंबारी विच कोल ही बिठाया होया ए भाई धर्म सिंह गुरु कलगीधर महाराज साहिब ने जिवे जिवे जंग कीते वह कहानियां वह साखियां वह गाथावां बोल बोल के बहादुर शाह नूं दसदा ए बहादुर शाह कलगीधर महाराज ने बड़े जंग कीते ते जिते हन दूर लग जंग निहार ते दूर दी घराती दे बैठे हुए जंग हुंदा वेख रहे ने सूरमे परस पर एक दूजे दे उते शस्त्रां दे वार करदे हन मारदे ने जदों जंग साध संगत तीसरे दिन दा हो रहा सी अद्धा क दिन लंघिया ते बहादुर शाह दी फौज दी हवा हो गई भाव भी बहादुर शाह दियां थोड़ियां फौजां तारे आजम दियां फौजां दे हावी हो गईयां ते बहादुर शाह वेखदा भी जित मेरी होवेगी ते जदों इहने सोचिया भी जित मेरी होएगी ते इहदा मन बेईमान हो गया ते बैठा होया विचारन लगा भी गुरु गोबिंद सिंह महाराज ने कहा ये भी एक साडा सवाल पूरा करना पऊगा तब चितवे चित बड़े लड़ेंगे ਕਹਿੰਦਾ ਵੀ ਇਹ ਤਗੜਾ ਜੰਗ ਹੋ ਗਿਆ ਹੈ ਇਹਦੇ ਵਿੱਚ ਲੜ ਕੇ ਹੁਣ ਸਾਡੀ ਜਿੱਤ ਹੋਵੇਗੀ ਪਰ ਇੱਕ ਗੱਲ ਹੈ ਵੀ ਜੇ ਮੇਰੀ ਜਿੱਤ ਹੋ ਗਈ ਤੇ ਗੁਰੂ ਕਲਗੀਧਰ ਮਹਾਰਾਜ ਇੱਕ ਮੇਰੇ ਕੋਲ ਸਵਾਲ ਕਰਨਗੇ ਉਹਨਾਂ ਕਿਹਾ ਸੀ ਵੀ ਬਹਾਦਰ ਸ਼ਾਹ ਇੱਕ ਵਚਨ ਸਾਡਾ ਤੈਨੂੰ ਮੰਨਣਾ ਪਵੇਗਾ ਤੇ ਬਹਾਦਰ ਸ਼ਾਹ ਪਹਿਲਾਂ ਹੀ ਸੋਚਣ ਲੱਗ ਪਿਆ ਕਹਿੰਦਾ ਜਿੱਤ ਤੇ ਮੇਰੀ ਹੋ ਜਾਣੀ ਹੈ ਤੇ ਜੇ ਗੁਰੂ ਕਲਗੀਧਰ ਜੀ ਨੇ ਕੋਈ ਔਖਾ ਜਿਹਾ ਸਵਾਲ ਕਰਤਾ ਬਾਪ ਜੇ ਕੋਈ ਮਹਾਰਾਜ ਨੇ ਵੱਡੀ ਮੰਗ ਰੱਖਤੀ ਤਾਂ ਫੇਰ ਤਾਂ ਨਹੀਂ ਮੇਰੇ ਕੋਲ ਪੂਰੀ ਹੋ ਸਕਣੀ ਤੇ ਜੇ ਸੌਖਾ ਜਿਹਾ ਸਵਾਲ ਕਰਨਗੇ ਭਾਵ ਕਿ ਜੇ ਕੋਈ ਮਹਾਰਾਜ ਸਾਹਿਬ ਛੋਟੀ ਮੋਟੀ ਗੱਲ ਕਹਿਣਗੇ ਤੇ ਫੇਰ ਤਾਂ ਮੈਂ ਪੂਰੀ ਝਾਟੀ ਕਰ ਦਿਆਂਗਾ ਜੇ ਕੋਈ ਵੱਡੀ ਗੱਲ ਕਹੀ ਤਾਂ ਮੈਂ ਮੁੱਕਰ ਜਾਣਾ ਮੈਂ ਨਹੀਂ ਮਹਾਰਾਜ ਦਾ ਵਚਨ ਮੰਨਣਾ ਏਦਾਂ ਇਹਦੇ ਮਨ ਚ ਆਇਆ ਤੇ ਜੇ ਕੋਈ ਮਹਾਰਾਜ ਕੋਈ ਵੱਡਾ ਸਵਾਲ ਮੇਰੇ ਅੱਗੇ ਰੱਖਣਗੇ ਤਾਂ ਬਹਾਦਰ ਸ਼ਾਹ ਕਹਿੰਦਾ ਫੇਰ ਮੈਂ ਟਾਲ ਮਟੋਲ ਕਰ ਦੂੰ ਵੀ ਮਹਾਰਾਜ ਇਹ ਗੱਲ ਨਹੀਂ ਮੇਰੇ ਕੋਲ ਹੋਣੀ ਜਾਂ ਬਾਅਦ ਚ ਕਰਾਂਗਾ ਆਪਣੀ ਜਿੱਤ ਹੁੰਦੀ ਵੇਖ ਕੇ ਆਪਣੀ ਫੌਜ ਦੀ ਹਵਾ ਹੁੰਦੀ ਵੇਖ ਕੇ ਜਦੋਂ ਇਹਨੇ ਇਸ ਤਰ੍ਹਾਂ ਦੀ ਜੰਗ ਹੁੰਦਿਆਂ ਮਨ ਦੇ ਵਿੱਚ ਵਿਚਾਰ ਬਣਾਈ ਵੀ ਦਿੱਲੀ ਦੇ ਤਖ਼ਤ ਤੇ ਮੈਂ ਬਹਿ ਕੇ ਮਹਾਰਾਜ ਨੇ ਜੇ ਕੋਈ ਵੱਡੀ ਮੰਗ ਰੱਖੀ ਤਾਂ ਮੁੱਕਰ ਜਾਵਾਂਗਾ ਬਸ ਇਹਦੇ ਮਨ ਦੇ ਵਿੱਚ ਖੋਟ ਆਉਣ ਦੀ ਦੇਰੀ ਸੀ ਉਧਰੋਂ ਤਾਰੇ ਆਜ਼ਮ ਦੀਆਂ ਫੌਜਾਂ ਨੇ ਤਗੜਾ ਹੀ ਹਮਲਾ ਕੀਤਾ ਸ਼ਾਹੋ ਬਹਾਦਰ ਸ਼ੋਰ ਫਲਾਇਆ ਐਸਾ ਹਮਲਾ ਹੋਇਆ ਵੀ ਬਹਾਦਰ ਸ਼ਾਹ ਜਿੱਥੇ ਖਲੋਤਾ ਇਹਨੂੰ ਆਪਣੀ ਥਾਂ ਛੱਡ ਕੇ ਤੇ ਪਿਛਾਂਹ ਆਉਣਾ ਪਿਆ ਤੇ ਇਹਦੀਆਂ ਫੌਜਾਂ ਵੀ ਭੱਜਣ ਲੱਗ ਪਈਆਂ ਉਹਨਾਂ ਦੇ ਪੈਰ ਹਿਲਗੇ ਧੀਰਜ ਨਹੀਂ ਰੱਖਦੇ ਵਰਦੀਆਂ ਗੋਲੀਆਂ ਚੱਲਦੇ ਗੋਲੇ ਤੀਰ ਤੇ ਤਲਵਾਰਾਂ ਲਿਸ਼ਕਦੀਆਂ ਵੇਖ ਕੇ ਬਹਾਦਰ ਸ਼ਾਹ ਦੀ ਫੌਜ ਜਿਹੜੀ ਆ ਡਰ ਕੇ ਪਿਛਾਂਹ ਆ ਗਏ ਜਦੋਂ ਸਾਧ ਸੰਗਤ ਜੀ ਬਹੁਤ ਆਈ ਬਲ ਦੇ ਨਾਲ ਤਾਰਾ ਆਜ਼ਮ ਨੇ ਜੰਗ ਕੀਤਾ ਨਾ ਅਧਿਕ ਪ੍ਰਬਲ ਦਲ ਕਿਆ ਰਣ ਕਰੇ ਕਹਿੰਦੇ ਬਹੁਤ ਆਈ ਤਗੜਾ ਹੈ ਤਾਰਾ ਆਜ਼ਮ ਬਹਾਦਰ ਸ਼ਾਹ ਦੀ ਫੌਜ ਕੀ ਉਹਦੇ ਨਾਲ ਜੰਗ ਕਰੇ ਹੁਣ ਏਦਾਂ ਡਰਦੇ ਨੇ ਕਹਿੰਦੇ ਵੀ ਉਹਦੇ ਕੋਲ 22 ਲੱਖ ਫੌਜਾਂ 10,000 ਤੋਪਾਂ 50,000 ਜੰਬੂਰੇ ਨੇ ਵੀ ਮੈਂ ਕਿਵੇਂ ਲੜਾਂ ਏਦਾਂ ਦੀ ਫੌਜ ਦੇ ਵਿੱਚ ਬਹਾਦਰ ਸ਼ਾਹ ਦੀ ਗੱਲ ਚੱਲ ਪਈ ਇਹਦੀ ਦੇਵਨੇਤ ਵੀ ਮਹਾਰਾਜ ਨੇ ਇਹਦਾ ਭਲਾ ਕਰਨਾ ਸੀ ਵੀ ਜਦੋਂ ਕਿਹਦੀ ਫੌਜ ਦੇ ਪੈਰ ਹਿੱਲੇ ਵੀ ਉਦੋਂ ਕੋਈ ਸੂਰਜ ਛਿਪ ਗਿਆ ਤੇ ਜੰਗ ਸਮਾਪਤ ਹੋਇਆ ਤੇ ਆਪੋ ਆਪਣੇ ਡੇਰਿਆਂ 'ਚ ਬਹਿ ਗਏ ਆ ਕੇ ਸੰਕਟ ਤੇ ਔਰ ਚਿੰਤ ਘਨੇਰੇ ਤੇ ਜਦੋਂ ਜੰਗ ਦੇ ਵਿੱਚ ਆਪਣੀ ਹਾਰ ਹੋਈ ਤੀਸਰੇ ਦਿਨ ਵੇਖੀ ਆ ਵੀ ਮੇਰੀਆਂ ਫੌਜਾਂ ਜਿਹੜੀਆਂ ਹਨ ਉਹ ਮੈਦਾਨ ਛੱਡ ਕੇ ਭੱਜ ਆਈਆਂ ਨੇ ਤੇ ਉੱਥੇ ਬੈਠਾ ਹੋਇਆ ਡੇਰੇ ਵਿੱਚ ਰਾਤ ਦੇ ਸਮੇਂ ਬਹਾਦਰ ਸ਼ਾਹ ਬੜੀ ਚਿੰਤਾ ਵਿੱਚ ਪੈ ਗਿਆ ਵੀ ਇਹ ਤੇ ਬੜੀ ਬਿਪਤਾ ਬਣ ਗਈ ਨੰਦ ਲਾਲ ਕੋ ਲੀਨ ਬੁਲਾਏ ਬਹਾਦਰ ਸ਼ਾਹ ਨੇ ਉਸੇ ਵੇਲੇ ਆਪਣੇ ਮੁਨਸ਼ੀ ਭਾਈ ਨੰਦ ਲਾਲ ਜੀ ਨੂੰ ਆਪਣੇ ਕੋਲ ਸੱਦ ਲਿਆ ਕਹੇ ਗੁਰੂ ਟਿਕ ਤੂਰਨ ਜਾਏ ਕਹਿੰਦਾ ਇਹ ਨੰਦ ਲਾਲ ਜੀ ਗੁਰੂ ਕਲਗੀਧਰ ਮਹਾਰਾਜ ਨੇੜੇ ਤੇੜੇ ਹੀ ਆਏ ਆਪਣੇ ਉਹਨਾਂ ਕੋਲ ਛੇਤੀ ਚਲਾ ਜਾ ਕਦਮ ਪਦਮ ਕੋ
मेरे वालों जाके ते गुरु साहब दे चरणा दे मत्था टेकी नमस्कार करी बहादुर शाह अपने मुंशी नंद लाल नू कहिंदा है भी मेरे वालों गुरु कलगीधर महाराज नू जाके कही भी सतगुरु जी जिहड़ा मेरा बाप सी ना औरंगजेब ਉਹਨੇ ਤੁਹਾਡੇ ਨਾਲ ਬੜਾ ਵਿਗਾੜ ਕੀਤਾ ਹੈ ਬਹੁਤ ਤੁਹਾਡੇ ਨਾਲ ਮਹਾਰਾਜ ਜੀ ਉਹਨੇ ਵਧੀਕੀਆਂ ਕੀਤੀਆਂ ਹਨ ਤੇ ਕਿਤੇ ਇਹ ਨਾ ਹੋਵੇ ਵੀ ਤੁਸੀਂ ਮੇਰੇ ਪਿਤਾ ਨੂੰ ਤਾਂ ਅਪਰਾਧੀ ਵਿਚਾਰ ਲਵੋ ਵੀ ਮੇਰੇ ਪਿਤਾ ਨੇ ਔਰੰਗਜ਼ੇਬ ਨੇ ਤਾਂ ਮਾੜਾ ਕੀਤਾ ਪਰ ਉਹਦਾ ਪੁੱਤਰ ਹੋਣ ਕਰਕੇ ਕਿਤੇ ਮੈਨੂੰ ਵੀ ਮਹਾਰਾਜ ਤੁਸੀਂ ਗੁਨਾਹਗਾਰ ਨਾ ਸਮਝ ਲਿਓ ਮੈਂ ਤੇ ਮਹਾਰਾਜ ਗੁਲਾਮਾਂ ਦੀ ਨਿਆਈ ਹੈ ਤੁਹਾਡਾ ਜਿਵੇਂ ਗੁਲਾਮ ਹੁੰਦੇ ਆ ਨਾ ਜਿਵੇਂ ਦਾਸ ਹੁੰਦੇ ਆ ਸੇਵਕ ਹੁੰਦੇ ਝਾੜੂ ਬਰਦਾਰ ਏਦਾਂ ਬਹਾਦਰ ਸ਼ਾਹ ਭਾਈ ਨੰਦ ਲਾਲ ਨੂੰ ਕਹਿੰਦਾ ਮੇਰੇ ਵੱਲੋਂ ਮਹਾਰਾਜ ਨੂੰ ਕਹੀ ਵੀ ਸਤਿਗੁਰੂ ਮੈਂ ਤੇ ਤੁਹਾਡੇ ਘਰ ਦਾ ਗੁਲਾਮ ਹਾਂ ਕਿਤੇ ਇਹ ਨਾ ਹੋਵੇ ਵੀ ਪਿਤਾ ਵਾਲਾ ਵੈਰ ਮੇਰੇ ਚੋਂ ਨਾ ਕੱਢ ਦਿਓ ਕਿਤੇ ਮੈਨੂੰ ਨਾ ਜੰਗ ਵਿੱਚ ਮਰਵਾ ਦਿਓ ਹੁਣ ਕਿਉਂਕਿ ਮਹਾਰਾਜ ਤੁਹਾਡੇ ਬਚਨਾਂ ਦੇ ਮੈਨੂੰ ਬੜਾ ਭਰੋਸਾ ਏ ਤੁਹਾਡੇ ਬਚਨਾਂ ਦੇ ਭਰੋਸਾ ਕਰਕੇ ਤੁਸੀਂ ਕਿਹਾ ਸੀ ਵੀ ਬਹਾਦਰ ਸ਼ਾਹ ਜੰਗ ਕਰ ਤੇਰੀ ਜਿੱਤ ਹੋਵੇਗੀ ਤੇ ਮਹਾਰਾਜ ਤੁਹਾਡੇ ਬਚਨਾਂ ਦੇ ਭਰੋਸਾ ਕਰਕੇ ਮੈਂ ਥੋੜੀਆਂ ਜਿਹੀਆਂ ਫੌਜਾਂ ਲੈ ਕੇ ਤੇ ਆ ਕੇ ਜੰਗ ਸ਼ੁਰੂ ਕਰਤਾ ਏ ਨਹੀਂ ਤੇ ਮਹਾਰਾਜ ਮੈਂ ਕੀ ਸੀ ਮੈਂ ਕਿੱਥੇ ਤਾਰਾ ਆਜ਼ਮ ਦੀਆਂ 22 ਲੱਖ ਫੌਜਾਂ ਨਾਲ ਲੜ ਸਕਦਾ ਸੀ ਮੇਰੇ ਕੋਲ ਕੀ ਬਣਾਉਣਾ ਸੀ ਕੁਝ ਨਹੀਂ ਸੀ ਕਰ ਸਕਦਾ ਬਹਾਦਰ ਸ਼ਾਹ ਕਹਿੰਦਾ ਆਨੰਦ ਲਾਲ ਮਹਾਰਾਜ ਨੂੰ ਕਹੀ ਮੈਂ ਤੇ ਕਿਸੇ ਪ੍ਰਦੇਸ਼ ਵਿੱਚ ਭੱਜ ਜਾਣਾ ਸੀ ਜੇ ਤੁਸੀਂ ਨਾ ਜੰਗ ਕਰਨ ਦੇ ਲਈ ਮਹਾਰਾਜ ਮੈਨੂੰ ਪ੍ਰੇਰਦੇ ਮੈਂ ਤਾਂ ਕਿਸੇ ਵਿਦੇਸ਼ ਦੇ ਵਿੱਚ ਜਾ ਕੇ ਦੌੜ ਕੇ ਲੋਕੇ ਬਹਿ ਜਾਣਾ ਸੀ ਤੇ ਜਿੱਥੇ ਕਿਤੇ ਰਹਿੰਦਾ ਜਿਉਂਦਾ ਤੇ ਸੁੱਖ ਦੇ ਨਾਲ ਜੋ ਰੋਟੀ ਟੁੱਕ ਮਿਲਦਾ ਉਹੀ ਖਾ ਲੈਂਦਾ ਇਸ ਕਰਕੇ ਇਹ ਕਲਗੀਧਰ ਮਹਾਰਾਜ ਤੁਹਾਡੇ ਕਹਿਣ ਤੇ ਮੈਂ ਆਪਣੇ ਭਰਾ ਤਾਰਾ ਆਜ਼ਮ ਦੇ ਨਾਲ ਆ ਕੇ ਲੜਿਆ ਜੰਗ ਸ਼ੁਰੂ ਕੀਤੀ ਹੈ ਤੇ ਇਹ ਜੇ ਤੁਸੀਂ ਮਹਾਰਾਜ ਮਦਦ ਨਾ ਕੀਤੀ ਤਾਂ ਇਹਦਾ ਬਿਨਾਂ ਕਾਰਨ ਹੀ ਇੱਥੇ ਪਹੁੰਚ ਕੇ ਮੈਂ ਮਰ ਗਿਆ ਸਮਝ ਲਓ ਕਿਉਂਕਿ ਮਹਾਰਾਜ 3 ਦਿਨ ਹੋ ਗਏ ਆ ਜੰਗ ਸ਼ੁਰੂ ਹੋਏ ਨੂੰ ਤੇ ਹਜੇ ਮੈਨੂੰ ਤੁਹਾਡੀ ਮਦਦ ਨਹੀਂ ਮਿਲੀ ਤੁਹਾਡੀ ਸਹਾਇਤਾ ਨਹੀਂ ਹੋਈ ਤੁਸੀਂ ਕਿਹਾ ਸੀ ਵੀ ਅਸੀਂ ਬਹਾਦਰ ਸ਼ਾਹ ਤੇਰੀ ਸਹਾਇਤਾ ਕਰਾਂਗੇ ਤੇ ਮਹਾਰਾਜ ਜੀ ਉਹ ਤੁਸੀਂ ਵਚਨ ਕੀਤਾ ਸੀ ਵੀ ਤੇਰੇ ਭਰਾ ਤਾਰਾ ਆਜ਼ਮ ਨੂੰ ਅਸੀਂ ਮਾਰਾਂਗੇ ਤੇ ਮਹਾਰਾਜ ਤੁਸੀਂ ਆ ਕੇ ਮਦਦ ਨਹੀਂ ਕੀਤੀ ਦੱਸੋ ਜਿੰਨਾ ਚਿਰ ਤਾਰਾ ਆਜ਼ਮ ਨਹੀਂ ਮਰੇਗਾ ਮੇਰੀ ਜਿੱਤ ਕਿਵੇਂ ਹੋਵੇਗੀ ਜੰਗ ਵਿੱਚ ਜੇ ਫੌਜਾਂ ਨੂੰ ਮਾਰਨ ਦੀ ਗੱਲ ਹੋਵੇ ਤੇ ਮੇਰੀ ਫੌਜ ਦੇ ਨਾਲੋਂ 10 ਗੁਣਾ ਤੋਂ ਵਧੀਕ ਫੌਜ ਹੈ ਤਾਰਾ ਆਜ਼ਮ ਦੇ ਕੋਲ ਜਿਹੜੀ ਮਾਰਿਆ ਵੀ ਸਾਡੇ ਕੋਲ ਮੁੱਕਣੀ ਨਹੀਂ ਹੈ ਤੇ ਪਾਤਸ਼ਾਹ ਜੀ ਉਹ ਬਲੀ ਕੌਣ ਹੈ ਤੇ ਨਿਰਬਲ ਕੌਣ ਹੈ ਇਹ ਤੁਸੀਂ ਚੰਗੀ ਤਰ੍ਹਾਂ ਆਪਣੇ ਦਿਲ ਦੇ ਵਿੱਚ ਵਿਚਾਰ ਲਓ ਮੈਂ ਵੀ ਵਿਚਾਰਦਾ ਮੈਨੂੰ ਪਤਾ ਏ ਵੀ ਮੈਂ ਨਿਰਬਲੀ ਹਾਂ ਤੇ ਤਾਰਾ ਆਜ਼ਮ ਦੀਆਂ ਫੌਜਾਂ ਬਲ ਵਾਲੀਆਂ ਹਨ ਮਾਨਿਓ ਕੇਵਲ ਬਾਕਤ ਮਾਰੋ ਇਹ ਤਾਂ ਮਹਾਰਾਜ ਮੈਂ ਇੱਕ ਤੁਹਾਡਾ ਹੀ ਬਚਨ ਮੰਨਿਆ ਨਹੀਂ ਤੇ ਮੈਨੂੰ ਪਤਾ ਏ ਵੀ 22 ਲੱਖ ਫੌਜ ਦੇ ਅੱਗੇ ਮੈਂ ਕਿੱਥੇ ਠਹਿਰ ਸਕਦਾ ਹਾਂ ਤੇ ਹੇ ਪਾਤਸ਼ਾਹ ਜੀ ਬੋਹਰ ਨਾ ਹਿਰਦੈ ਕਸ਼ੂ ਵਿਚਾਰੋ ਇਸ ਕਰਕੇ ਤੁਸੀਂ ਮੁੜ ਕੇ ਕੁਝ ਆਪਣੇ ਦਿਲ ਵਿੱਚ ਖਿਆਲ ਨਾ ਲਿਆਇਓ ਕਿਤੇ ਆਪਣੇ ਮਨ ਵਿੱਚ ਵਿਚਾਰ ਨਾ ਲਿਆਇਓ ਮਹਾਰਾਜ ਤੁਹਾਡਾ ਵਚਨ ਮੰਨ ਕੇ ਮੈਂ ਜੰਗ ਸ਼ੁਰੂ ਕਰਤਾ ਹੈ ਹੁਣ ਮੇਰੀ ਆ ਕੇ ਸਹਾਇਤਾ ਕਿਉਂ ਨਹੀਂ ਕਰਦੇ ਤੀਸਰੇ ਦਿਨ ਮਸਾਂ ਹੀ ਬਚਿਆ ਮਰਦਾ ਤੁਹਾਡਾ ਆਸਰਾ ਲਿਆ ਏ ਕਲਗੀਧਰ ਜੀ ਤੁਹਾਡੇ ਆਸਰੇ ਤੋਂ ਬਿਨਾਂ ਮੇਰੇ ਕੋਲ ਹੋਰ ਕੋਈ ਯਤਨ ਹੀਲਾ ਨਹੀਂ ਹੋ ਸਕਦਾ ਬਹਾਦਰ ਸ਼ਾਹ ਜਿਹੜਾ ਹੈ ਨਾ ਇਹਨੂੰ ਏਦਾਂ ਲੱਗਾ ਵੀ ਮੇਰੇ ਪਿਤਾ ਦਾ ਜਿਹੜਾ ਕੋਈ ਗੁਨਾਹ ਹੈ ਨਾ ਉਹਦਾ ਕਰਕੇ ਮਹਾਰਾਜ ਸਾਹਿਬ ਜੀ ਕਿਤੇ ਮੈਨੂੰ ਜੰਗ ਕਰਾ ਰਹੇ ਨੇ
ते बहादुर शाह ने नंद लाल दे राही सुनेहा भेजिया भी महाराज मेरे पिता ने तुहाडे नाल वधीकियां कीतियां पर उहदे दोष मेरे ते ना धरो महाराज मैनू किते गुनाह ही ना वेखियो उहदा कसूरवार मैनू ना जान लियो बिरद जान सब रक्षा करिए अपना महाराज शरण आया दी रखिया करन वाला बिरद जान के मैं तुहाडी शरण पिया ए ते मेरी सोहणी रखिया करो हुण सुन के नंद लाल चढ़ गए हो भाई नंद लाल जी ਇਹ ਸਾਰੀਆਂ ਗੱਲਾਂ ਬਹਾਦਰ ਸ਼ਾਹ ਨੇ ਕਹੀਆਂ ਵੀ ਮੇਰੇ ਵੱਲੋਂ ਮਹਾਰਾਜ ਨੂੰ ਜਾ ਕੇ ਇੱਦਾਂ ਬੇਨਤੀ ਕਰੀ ਤੇ ਉਸੇ ਵੇਲੇ ਸੁਣ ਕੇ ਨੰਦ ਲਾਲ ਜੀ ਜਿੱਥੇ ਚੰਬਲ ਨਦੀ ਦੇ ਕਿਨਾਰੇ ਜੰਗ ਹੋ ਰਿਹਾ ਹੈ ਉੱਥੋਂ ਕਲਗੀਧਰ ਮਹਾਰਾਜ ਵੱਲ ਚੜ ਤੁਰਿਆ ਬੜੀ ਛੇਤੀ ਦੇ ਨਾਲ ਪਹੁੰਚਿਆ ਹੈ ਕਿਉਂਕਿ ਸਤਿਗੁਰੂ ਵੀ ਇੱਥੇ ਨੇੜੇ ਤੇੜੇ ਹੀ ਹੈ ਤੇ ਦਿਲ ਮਹਾਰਾਜ ਦਿੱਲੀ ਨੂੰ ਜਾ ਰਹੇ ਸੀ ਸਤਿਗੁਰਾਂ ਦੇ ਕੋਲ ਪਹੁੰਚ ਕੇ ਨੰਦ ਲਾਲ ਨੇ ਦਰਸ਼ਨ ਕੀਤੇ ਗੁਰਾਂ ਦੇ ਨਮੋ ਕੀਨ ਬਿਰ ਤਾਤ ਸੁਨਾਇਓ ਕਲਗੀਧਰ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕੀਤੀ ਸਤਿਗੁਰਾਂ ਪੁੱਛਿਆ ਉਹ ਨੰਦ ਲਾਲ ਜੀ ਕਿਵੇਂ ਆਉਣਾ ਹੋਇਆ ਤੇ ਨੰਦ ਲਾਲ ਨੇ ਸਾਰਾ ਹੀ ਵਰਤਾਂਤ ਦੱਸਿਆ ਵੀ ਮਹਾਰਾਜ ਅੱਜ ਤੀਸਰੇ ਦਿਨ ਤਾਂ ਸਾਡੀ ਹਾਰ ਹੋ ਗਈ ਹੈ ਸ਼ਾਹ ਬਹਾਦਰ ਬਹੁਤ ਦੁੱਖ ਪਾਇਓ ਤੇ ਜਿਹੜਾ ਬਹਾਦਰ ਸ਼ਾਹ ਆਂਡਾ ਏ ਉਹਨੇ ਬੜਾ ਦੁੱਖ ਪਾਇਆ ਉਹਦੇ ਬੜਾ ਦੁਖੀ ਬੈਠਾ ਹੈ ਮਹਾਰਾਜ ਧੋਣ ਸੁੱਟ ਕੇ ਬੈਠਾ ਏ ਥੋੜੇ ਚਾਹੁੰਦਾ ਏ ਵੀ ਤੁਹਾਡੀ ਮੈਨੂੰ ਸਹਾਇਤਾ ਮਿਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਆ ਕੇ ਮੇਰੀ ਮਦਦ ਕਰਨ ਹੁਣ ਮਹਾਰਾਜ ਉਹ ਬੇਨਤੀ ਕਰਦਾ ਹੈ ਵੀ ਮੇਰੇ ਤੇ ਕਿਰਪਾ ਕਰੋ ਤੇ ਮੇਰੀ ਮਹਾਰਾਜ ਜਿੱਤ ਪੈਦਾ ਕਰ ਦਿਓ ਜਿਵੇਂ ਤੁਸੀਂ ਕਿਹਾ ਸੀ ਤਾਰੇ ਆਜ਼ਮ ਨੂੰ ਮਾਰਾਂਗੇ ਅਸੀਂ ਆਪ ਆ ਕੇ ਤਾਰਾ ਆਜ਼ਮ ਨੂੰ ਮਾਰ ਕੇ ਤੇ ਬਹਾਦਰ ਸ਼ਾਹ ਕਹਿੰਦਾ ਮੇਰੀ ਜਿੱਤ ਕਰਾਓ ਸਤਿਗੁਰੂ ਉਚਾਰਨ ਕਰੀ ਨੰਦ ਲਾਲ ਜੀ ਕੋ ਸੁਣ ਕੇ ਗੁਰੂ ਕਲਗੀਧਰ ਮਹਾਰਾਜ ਸਾਹਿਬ ਜੀ ਕਹਿਣ ਲੱਗੇ ਚੜਿਓ ਜੰਗ ਔਰ ਤਿਸਕੇ ਪੁਰੀ ਮਹਾਰਾਜ ਕਹਿੰਦੇ ਨੰਦ ਲਾਲ ਜੀ ਆ ਤੀਸਰੇ ਦਿਨ ਤੁਹਾਡਾ ਜਿਹੜਾ ਹੈ ਨਾ ਹਾਰ ਨਹੀਂ ਸੀ ਹੋਣੀ ਤੁਹਾਡੀਆਂ ਫੌਜਾਂ ਨੂੰ ਪਛਾਹ ਨਹੀਂ ਸੀ ਆਉਣਾ ਪੈਣਾ ਇਹ ਬਹਾਦਰ ਸ਼ਾਹ ਦੀ ਮਹਾਰਾਜ ਕਹਿੰਦੇ ਗਲਤੀ ਹੈ ਕਹਿੰਦੇ ਸਤਿਗੁਰੂ ਜੀ ਕੀ ਗਲਤੀ ਹੈ ਸਾਹਿਬ ਕਹਿੰਦੇ ਜਦੋਂ ਤੀਸਰੇ ਦਿਨ ਜੰਗ 'ਤੇ ਚੜ੍ਹਿਆ ਤਾਂ ਆਪਣਾ ਫੌਜਾਂ ਦਾ ਜ਼ੋਰ ਪਿਆ ਵੇਖ ਕੇ ਤੇ ਬਹਾਦਰ ਸ਼ਾਹ ਦੇ ਮਨ ਦੇ ਵਿੱਚ ਇਹ ਫੁਰਨਾ ਆਇਆ ਉਹਦੇ ਮਨ ਦੇ ਵਿੱਚ ਮਹਾਰਾਜ ਕਹਿੰਦੇ ਇਹ ਫੁਰਨਾ ਕੀਤਾ ਇਹ ਵੀ ਜੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਨਾ ਵੀ ਸਾਡਾ ਇੱਕ ਸਵਾਲ ਪੂਰਾ ਕਰੀ ਅਸੀਂ ਤੇਰੀ ਜਿੱਤ ਕਰਾਵਾਂਗੇ ਤੇ ਉਹਨੇ ਇੱਦਾਂ ਦਾ ਖਿਆਲ ਕੀਤਾ ਹੈ ਵੀ ਜੇ ਗੁਰੂ ਦਾ ਸਵਾਲ ਗੁਰੂ ਦਾ ਵਜਨ ਔਖਾ ਹੋਇਆ ਮੇਰੇ ਕੋਲ ਪੂਰਾ ਨਾ ਹੋ ਸਕਦਾ ਹੋਇਆ ਤਾਂ ਮੈਂ ਨਹੀਂ ਕਰਾਂਗਾ ਤੇ ਜੇ ਮਹਾਰਾਜ ਸੌਖੀ ਜੀ ਗੱਲ ਕਹਿਣਗੇ ਤੇ ਮੈਂ ਸੁਣਦਿਆਂ ਉਸੇ ਵੇਲੇ ਪੂਰੀ ਕਰ ਲਾਂਗਾ ਮਹਾਰਾਜ ਦਾ ਵਜਨ ਮੰਨਾਂਗਾ ਤੇ ਜੇ ਮਹਾਰਾਜ ਨੇ ਕੋਈ ਔਖੀ ਮੰਗ ਰੱਖਤੀ ਤਾਂ ਫੇਰ ਮੈਂ ਮੁਕਰ ਜਾਵਾਂਗਾ ਫੇਰ ਮੈਂ ਨਹੀਂ ਪੂਰਾ ਕਰਾਂਗਾ ਮਹਾਰਾਜ ਕਹਿੰਦੇ ਕਾਰਨ ਹੈ ਵੀ ਉਹ ਆਪਣੇ ਬਚਨ ਤੋਂ ਮੁਕਰ ਗਿਆ ਹੈ ਪਹਿਲਾਂ ਉਹ ਕਹਿੰਦਾ ਸੀ ਵੀ ਜੋ ਗੁਰੂ ਸਾਹਿਬ ਜੀ ਹੁਕਮ ਕਰਨਗੇ ਮੈਂ ਇੱਕ ਬਚਨ ਮੰਨਾਂਗਾ ਹੁਣ ਸਾਹਿਬ ਕਹਿੰਦੇ ਵੀ ਜੰਗ ਵਿੱਚ ਥੋੜ੍ਹਾ ਜ਼ੋਰ ਪਿਆ ਵੇਖ ਕੇ ਤੇ ਉਹਨੇ ਸੋਚਿਆ ਵੀ ਜੇ ਔਖੀ ਗੱਲ ਹੋਈ ਤਾਂ ਮੈਂ ਨਹੀਂ ਮੰਨਣੀ ਜੇ ਸੌਖੀ ਜੀ ਗੱਲ ਕਰਨਗੇ ਤੇ ਮੈਂ ਮੰਨਾਂਗਾ ਇਹੀ ਕਾਰਨ ਹੈ ਸਾਹਿਬ ਕਹਿੰਦੇ ਉਹਦੀ ਪਰਾਜੇ ਹੋ ਰਹੀ ਹੈ ਇਹੀ ਕਾਰਨ ਹੈ ਤੁਹਾਡੀਆਂ ਫੌਜਾਂ 'ਚ ਮਰੀਆਂ ਬਹੁਤੀਆਂ ਕਿਉਂਕਿ ਬਹਾਦਰ ਸ਼ਾਹ ਦਾ ਸਿਦਕ ਜਿਹੜਾ ਉਹ ਕਾਇਮ ਨਹੀਂ ਰਿਹਾ ਉਹਦੇ ਦਿਲ ਦੇ ਵਿੱਚ ਦ੍ਰਿੜਤਾ ਨਹੀਂ ਰਹੀ ਭਰੋਸਾ ਡੋਲ ਗਿਆ ਸਿਦਕ ਡੋਲ ਗਿਆ ਹੈ ਤੇ ਮਹਾਰਾਜ ਨੂੰ ਨੰਦ ਲਾਲ ਜੀ ਕਹਿੰਦੇ ਪਾਤਸ਼ਾਹ ਹੁਣ ਕੋਈ ਹੀਲਾ ਹੋ ਸਕਦਾ ਤਾਂ ਕਲਗੀਧਰ ਸਾਹਿਬ ਕਹਿੰਦੇ ਜਾ ਬਹਾਦਰ ਸ਼ਾਹ ਨੂੰ ਨੰਦ ਲਾਲ ਕਹਿੰਦੇ ਜਾ ਕੇ ਵੀ ਹਜੇ ਮੌਕਾ ਏ ਜੇ ਇੱਕ ਵਾਰਾਂ ਜੇ ਸਾਬਤ ਆਪਣੋ ਮਨ ਕਰੇ ਆਪਣੇ ਮਨ ਨੂੰ ਸਾਬਤ ਕਰ ਲਏ ਨਾ ਸਿਦਕ ਦੇ ਵਿੱਚ ਕਾਇਮ ਕਰ ਲਏ ਵੀ ਜਿਹੜਾ ਉਹਨੇ ਵਚਨ ਕੀਤਾ ਏ ਆਪਣੇ ਇਕਰਾਰ ਤੇ ਜੇ ਪੱਕਾ ਹੋ ਜਾਵੇ ਫੇਰ ਮਹਾਰਾਜ ਕਹਿੰਦੇ ਅਸੀਂ ਉਹਦੀ ਸਹਾਇਤਾ ਕਰਾਂਗੇ ਜੇ ਉਹ ਦਿਲ ਦੇ ਵਿੱਚ ਸਾਡੇ ਪ੍ਰਤੀ ਭਰੋਸਾ ਰੱਖੇਗਾ ਤੇ ਜੇ ਉਹ ਸਾਡੇ ਉੱਤੇ ਭਰੋਸਾ ਰੱਖੇਗਾ ਸਾਡੀ ਸਹਾਇਤਾ ਲੈ ਕੇ ਤੇ ਵੈਰੀਆਂ ਨੂੰ ਮਾਰ ਲਵੇਗਾ ਪਾਤਸ਼ਾਹ ਕਹਿੰਦੇ ਹੁਣ ਅਸੀਂ ਉਹਨਾਂ ਚਿਰ ਮਦਦ ਨਹੀਂ ਕਰਾਂਗੇ ਜਿੰਨਾ ਚਿਰ ਹੁਣ ਕੋਈ ਗੱਲ ਨਹੀਂ ਬਣਦੀ ਕਿਉਂਕਿ ਬਹਾਦਰ ਸ਼ਾਹ ਦੇ ਸਾਨੂੰ ਇਤਬਾਰ ਨਹੀਂ ਰਿਹਾ ਉਹ ਤਾਂ ਜੰਗ ਹੁੰਦੇ ਹੀ ਅਜੇ ਤਖ਼ਤ 'ਤੇ ਨਹੀਂ ਬੈਠਾ
हजे उन्हूं राज नहीं मिलिया ते पहला ही मुकरन दियां व्यवंतां बना रहा है क्योंकि सानू पता है भी जदों बहादुर शाह का काम सुधर गया जदों इहनूं बादशाह मिल गई जिदन लीडर बन गया ते फिर इहने मुकर जाना है फिर जाना अपना काम करके फिर नहीं साडे आखे लगना जाते अब लिख दे कर संग। इस करके हुण तां गुरु गोबिंद सिंह जी कहिंदे जा के नंद लाल जी बहादुर शाह नूं कह दे भी कागज दे उत्ते लिख के दे। पहला दा मूंह जबानी उन्हें कहा सी ते असीं उत्ते विश्वास कीता पर हुण उहनूं कह कागज ते लिख के देना पवेगा। एक सवाल मैं देहो अभंग उहनूं कह अपने हत्थां दे नाल लिख कागज ते भी एक सवाल जिहड़ा है तख्त ते बहिण तों बाद एक गल गुरु कलगी धर्मराज दी मैं जरूर पूरी करांगा उहदे थले उहनूं कह मोहर ला उहदे उत्ते अपने दस्तखत कर। निजमा तलको पटै जे थाए ते फिर अपने मामे नूं साडे कोल साहिब जी कहिंदे भेजे चिट्ठी दस्तक दे दस्तक करके जिहदे उत्ते लिखिया होवे भी मैं महाराज दा इक वचन जरूर मन्नांगा जो भी हुक्म होवेगा ਉਹ ਸੈਨ ਕਰਕੇ ਦਸਤਖਤ ਕਰਕੇ ਆਪਣੇ ਮਾਮੇ ਨੂੰ ਸਾਡੇ ਕੋਲ ਭੇਜੇ ਥੇ ਤੇ ਆਪਣੀ ਲਿਖੀ ਹੋਈ ਚਿੱਠੀ ਜਿਹੜੀ ਆ ਆਪਣੇ ਮਾਮੇ ਦੇ ਰਾਹੀਂ ਸਾਡੇ ਤੀਕਰ ਪਹੁੰਚਾ ਦੇਵੇ ਤੇ ਕਲਗੀ ਧਰਮਰਾਜ ਕਹਿੰਦੇ ਨੰਦ ਲਾਲ ਤੂੰ ਜਾ ਕੇ ਕਹਿ ਦੇ ਵੀ ਜੇ ਤੂੰ ਲਿਖਤੀ ਇਕਰਾਰ ਕਰੇਗਾ ਫਿਰ ਗੁਰੂ ਸਾਹਿਬ ਦੀ ਸਹਾਇਤਾ ਤੈਨੂੰ ਮਿਲੇਗੀ ਤੇ ਤੈਨੂੰ ਸਲਤਨਤ ਮਿਲੇਗੀ ਦਿੱਲੀ ਦਾ ਤਖਤ ਮਿਲੇਗਾ ਤੇਰੇ ਵੈਰੀ ਨਾਫਸ ਹੋਣਗੇ ਤੇ ਕਲਗੀ ਧਰਮਰਾਜ ਕਹਿੰਦੇ ਜਿਹੜਾ ਵਜਨ ਅਸੀਂ ਪਹਿਲਾਂ ਕੀਤਾ ਹੈ ਨਾ ਇਕਰਾਰ ਅਸੀਂ ਆਪਣੇ ਇਕਰਾਰ ਤੋਂ ਨਹੀਂ ਪਛਾੜੇ ਤਾਰਾਜ ਨੂੰ ਅਸੀਂ ਮਾਰਾਂਗੇ ਆਪਣੇ ਤੀਰ ਦੇ ਨਾਲ ਪਰ ਬਹਾਦਰ ਸ਼ਾਹ ਨੂੰ ਕਹਿ ਲਿਖ ਕੇ ਦੇ ਕਾਗਜ਼ ਦੇ ਉੱਤੇ ਵੀ ਮੈਂ ਗੁਰਾਂ ਦਾ ਵਚਨ ਮੰਨਾਂਗਾ ਤਖਤ ਬਹਾਦਰ ਸ਼ਾਹ ਬਿਠਾਰੇ ਤਾਰਾਜ ਨੂੰ ਮਾਰ ਕੇ ਦਿੱਲੀ ਤਖਤ ਦੇ ਉੱਤੇ ਆਪਣੇ ਹੱਥਾਂ ਦੇ ਨਾਲ ਉਹਦੇ ਸਿਰ ਤੇ ਮੁਕਟ ਰੱਖ ਕੇ ਬਹਾਦਰ ਸ਼ਾਹ ਨੂੰ ਅਸੀਂ ਤਖਤ ਤੇ ਬਾਵਾਂਗੇ ਪਿੱਛੇ ਦੇ ਕਰ ਪੂਰਨ ਸਵਾਦ ਤੇ ਜਦੋਂ ਤਖਤ ਤੇ ਬਵੇਗਾ ਉਸ ਤੋਂ ਬਾਅਦ ਉਹ ਸਾਡਾ ਸਵਾਲ ਪੂਰਾ ਕਰ ਦੇਵੇ ਸਾਡਾ ਇੱਕ ਗੱਲ ਸਾਡਾ ਇੱਕ ਵਚਨ ਮੰਨ ਲਵੇ ਸਤਿਗੁਰੂ ਸਾਹਿਬ ਕਹਿੰਦੇ ਹੇ ਨੰਦ ਲਾਲ ਇਹੀ ਕਾਰਨ ਹੈ ਵੀ ਨਹੀਂ ਤੇ ਹੁਣ ਤੀਕਰ ਤਾਂ ਤਾਰਾਜ ਨੂੰ ਅਸੀਂ ਮਾਰ ਦੇਣਾ ਸੀ ਪਰ ਬਹਾਦਰ ਸ਼ਾਹ ਦਾ ਮਨ ਬੇਈਮਾਨ ਹੋਇਆ ਕਰਕੇ ਇੰਨੀ ਦੇਰ ਹੋ ਗਈ ਵੀ ਅਸੀਂ ਮਦਦ ਕਰਨ ਨਹੀਂ ਪਹੁੰਚੇ ਜਦੋਂ ਭਾਈ ਨੰਦ ਲਾਲ ਨੇ ਮਹਾਰਾਜ ਦਾ ਹੁਕਮ ਸੁਣਿਆ ਤੇ ਦੋਵੇਂ ਹੱਥ ਜੋੜ ਕੇ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ ਕਹਿਣ ਲੱਗਾ ਹੇ ਮਹਾਰਾਜ ਧੰਨ ਹੋ ਤੁਸੀਂ ਤੁਸੀਂ ਸਭ ਥਾਵਾਂ ਤੇ ਵੱਸਦੇ ਹੋ ਜਰਰੇ ਜਰਰੇ ਵਿੱਚ ਵੱਸਦੇ ਹੋ ਮਹਾਰਾਜ ਤੁਸੀਂ ਘੜਾ ਘੜਾ ਦੇ ਅੰਦਰ ਜਾਮੀ ਹੋ ਹਰ ਇੱਕ ਦੇ ਦਿਲ ਦੀ ਜਾਣਨ ਵਾਲੇ ਹੋ ਮਹਾਰਾਜ ਕਿਉਂ ਨੀ ਤੁਸੀਂ ਬਹਾਦਰ ਸ਼ਾਹ ਦੇ ਅੰਦਰ ਦੀ ਜਿਹੜੀ ਕਚਿਆਈ ਖਾਮੀ ਜਾਣਦੇ ਪਾਪ ਕੇ ਜ਼ਰੂਰ ਹੀ ਜਿਹੜਾ ਉਹਨੇ ਮਨ ਦੇ ਵਿੱਚ ਵੀ ਇਹ ਮਾੜਾ ਖਿਆਲ ਲਿਆਂਦਾ ਇਹ ਨਾ ਵੀ ਮੈਂ ਮੁਕਰ ਜਾਵਾਂਗਾ ਇਹ ਤੁਹਾਡੇ ਤੋਂ ਕਿਵੇਂ ਛਿਪਿਆ ਰਹਿ ਸਕਦਾ ਸੀ ਇਹ ਪਾਤਸ਼ਾਹ ਮੈਂ ਚੰਗੀ ਤਰ੍ਹਾਂ ਜਾ ਕੇ ਤੇ ਬਹਾਦਰ ਸ਼ਾਹ ਨੂੰ ਸਿਦਕ ਦੇ ਵਿੱਚ ਕਾਇਮ ਕਰਾਂਗਾ ਪਹਿਲਾਂ ਜਿਹੜਾ ਉਹਦੇ ਅੰਦਰ ਭਰਮ ਪਿਆ ਇਹ ਨਾ ਵੀ ਕਿਹੜਾ ਕਿਸੇ ਨੂੰ ਕੁਝ ਪਤਾ ਲੱਗਣ ਲੱਗਾ ਉਹਦੇ ਭਰਮ ਦੀ ਲੀਕ ਪਹਿਲਾਂ ਮੈਂ ਮੇਟਾਂਗਾ ਵੀ ਗੁਰੂ ਸਮਰਾਥ ਤੇ ਜਾਣੀ ਜਾਣਨੇ ਸਤਿਗੁਰੂ ਸਾਹਿਬ ਜੀ ਨੂੰ ਕਹਿ ਕੇ ਮੱਥਾ ਟੇਕ ਕੇ ਬੜੀ ਛੇਤੀ ਦੇ ਨਾਲ ਚੰਬਲ ਘਾਟੀ ਵੱਲ ਨੂੰ ਚੱਲ ਪਿਆ ਬੜੀ ਛੇਤੀ ਕਰਦਿਆਂ ਹੋਇਆ ਨੰਦ ਲਾਲ ਬਹਾਦਰ ਸ਼ਾਹ ਦੇ ਕੋਲ ਜਾ ਕੇ ਉਤਰਿਆ ਬਹਾਦਰ ਸ਼ਾਹ ਨੂੰ ਮਿਲ ਕੇ ਤੇ ਭਾਈ ਨੰਦ ਲਾਲ ਜੀ ਨੇ ਸਾਰੀ ਗੱਲ ਖੋਲ ਕੇ ਦੱਸ ਦਿੱਤੀ ਨੰਦ ਲਾਲ ਕਹਿੰਦਾ ਬਹਾਦਰ ਸ਼ਾਹ ਜੀ ਗਲਤੀ ਤੁਹਾਡੀ ਆ ਉਹ ਕਹਿੰਦਾ ਮੇਰੀ ਕੀ ਗਲਤੀ ਆ ਕਹਿੰਦੇ ਵੀ ਤੂੰ ਜੰਗ ਕਰਦਿਆਂ ਆਪਣੇ ਮਨ ਦੇ ਵਿੱਚ ਇੱਦਾਂ ਦਾ ਸ਼ੰਕਾ ਲਿਆਂਦਾ ਸੀ ਸੰਕਲਪ ਕੀਤਾ ਸੀ ਵੀ ਜੇ ਕੋਈ ਮਹਾਰਾਜ ਨੇ ਔਖਾ ਸਵਾਲ ਕਰਤਾ ਮੇਰੇ ਤਾਂ ਹੀ ਤੇ ਮੈਂ ਮਹਾਰਾਜ ਦਾ ਉਹ ਉੱਤਰ ਪੂਰਾ ਨਹੀਂ ਕਰਾਂਗਾ ਫੇਰ ਇਹ ਬਹਾਦਰ ਸ਼ਾਹ ਤੂੰ ਕੀ ਸੋਚਿਆ ਵੀ ਮੈਂ ਮਨ ਦੇ ਵਿੱਚ ਸੋਚਦਾ ਕਿਹੜਾ ਪਤਾ ਲੱਗਣਾ ਪਰ ਕਲਗੀਧਰ ਸਾਹਿਬ ਨੇ ਤੇਰੇ ਅੰਦਰ ਦਾ ਸਾਰਾ ਖਿਆਲ ਜਾਣ ਲਿਆ ਤੇਰੇ ਅੰਦਰ ਦੀ ਖੋਟ ਜਾਣ ਲਈ ਹੈ
बादशाह कहिंदा फिर हुण की बन सकता है, पहला हैरान होया इहदे मत्थे दा एक रंग आवे चेहरे दा एक जावे भी मैं वाकई मन च सोचिया सी ते सतगुरु नूं पता लग गया। फिर कहिंदा नंद लाल हुण दस की बन सकता है, हुण की हो सकता है। तां भाई नंद लाल साहिब जी कहण लगे भी हुण लिखत करनी पऊगी महाराज। कहिंदे तेरियां गल्लां ते नहीं भरोसा रहा, मातल भेजो सांगी उचारी। एक कागज दे उत्ते लिख दे भी मैं महाराज दा सवाल महाराज दा वचन पूरा करांगा। ते सतगुरां ने कहा उह कागज अपने मामे को दे के ते फिर साडे कोल भेज। खातर जमा करो तिन केरी। हुण तां गुरु साहिब जी कहिंदे तसल्ली करौनी पौगी, लिखती इकरारनामा महाराज ना करना पवेगा। बौर विजय दे पुते होए तेरी। ते बहादुर शाह इकरा लिख के महाराज कोल मन भी तुहाडा वचन पूरा होवेगा। राज तख्त तो बहण तो बाद पहला तुहाडा एक काम मैं करांगा, ए तो बाद गुरु दी सहायता लै के फिर तू जंग दे विच फतेह हासिल कर। सुन के साहो हृदय विस्मल। ए सुन के बहादुर शाह पहला बड़ा हैरान होया। सम्राट गुर को लख कहे दाद। ए जानिया भी कलगी तर वाकई सम्राट ने भी कहण दीआं गल्लां नहीं ने। ए समझ के ते बड़ा खुश होया भी वाकई जेड़े दिल दीआं बुझ लैंदे आ ਉਹ ਮੇਰੀ ਜਿੱਤ ਵੀ ਜ਼ਰੂਰ ਕਰਾਉਣਗੇ। ਮਨ ਕੀ ਜਾਨ ਲਈ ਸਭ ਬਾਤ। ਵੀ ਵੇਖੋ ਮਹਾਰਾਜ ਨੇ ਤਾਂ ਮੇਰੇ ਮਨ ਦੇ ਖਿਆਲ ਬੁੱਝ ਲਏ ਆ ਵੀ ਮੈਂ ਮੁਕਰ ਨੂੰ ਫਿਰਦਾ ਸੀ ਵੀ ਮਹਾਰਾਜ ਦਾ ਮੈਂ ਬਚਨ ਨਹੀਂ ਮੰਨਣਾ, ਤਖਤ ਤੇ ਬਹਿ ਕੇ ਜੇ ਔਖਾ ਹੋਇਆ। ਆਪ ਸਹਾਏ ਹੋਏ ਹਵੈ ਦੇ ਦਾਤ। ਤੇ ਹੁਣ ਮਹਾਰਾਜ ਜੇ ਸਹਾਈ ਹੋਣਗੇ ਤਾਂ ਮੈਨੂੰ ਰਾਜ ਭਾਗ ਦੀ ਦਾਤ ਜ਼ਰੂਰ ਬਖਸ਼ਣਗੇ। ਨਿਜ ਕਰ ਕੀ ਤਬ ਲਿਖਤ ਪਠਾਈ। ਉਸ ਵੇਲੇ ਆਪਣੇ ਹੱਥ ਦੇ ਨਾਲ ਬਹਾਦਰ ਸ਼ਾਹ ਨੇ ਲਿਖ ਕੇ ਤੇ ਮੋਹਰ ਲਾ ਕੇ ਤੇ ਉਹ ਲਿਖਤ ਗੁਰੂ ਕਲਗੀਧਰ ਮਹਾਰਾਜ ਵੱਲ ਭੇਜੀ ਹੈ। ਉਹਦੇ ਉੱਤੇ ਲਿਖਿਆ ਮਹਾਰਾਜ ਜੀ ਉਹ ਮੈਂ ਇੱਕ ਤੁਹਾਡਾ ਜਿਹੜਾ ਬਚਨ ਹੈ ਜੋ ਕਹੋਗੇ ਉਸੇ ਤਰ੍ਹਾਂ ਕਰ ਦਿਆਂਗਾ। ਹਾਕਮ ਰਾਏ ਪਟਿਓ ਅਰ ਮਾਤੁਲ। ਇੱਕ ਹਾਕਮ ਰਾਏ ਦੇ ਕਿਨੇ ਆਪਣਾ ਮਾਮਾ ਮਹਾਰਾਜ ਸਾਹਿਬ ਜੀ ਵੱਲ ਭੇਜਿਆ। ਇੱਦਾਂ ਨਾਲ ਬੇਨਤੀ ਕਰਿਓ ਜਾ ਕੇ ਆਪਣੇ ਮਾਮੇ ਨੂੰ ਕਹਿੰਦਾ ਹਾਕਮ ਰਾਏ ਨੂੰ ਨਾਲ ਕਹਿੰਦਾ ਵੀ ਗੁਰੂ ਸਾਹਿਬ ਨੂੰ ਬੇਨਤੀ ਕਰੋ ਵੀ ਹੇ ਗਰੀਬ ਨਵਾਜ ਸੱਜੇ ਪਾਤਸ਼ਾਹ ਜੀ ਉਹ ਮੈਨੂੰ ਆਪਣਾ ਦਾਸ ਜਾਣ ਕੇ ਬਖਸ਼ ਲਓ ਭੁੱਲ ਨੂੰ। ਕਹਿੰਦੇ ਬਿਨਾਂ ਦੇਰੀ ਤੋਂ ਆਪਣੇ ਵਾਹਨ ਤੇ ਚੜ੍ਹ ਕੇ ਸਤਿਗੁਰਾਂ ਵੱਲ ਚਲੇ ਗਏ। ਬੜੀ ਛੇਤੀ ਦੇ ਨਾਲ ਮਹਾਰਾਜ ਸਾਹਿਬ ਦੇ ਕੋਲ ਪਹੁੰਚ ਕੇ ਹਾਕਮ ਰਾਏ ਅਤੇ ਬਹਾਦਰ ਸ਼ਾਹ ਦੇ ਮਾਮੇ ਨੇ ਦਰਸ਼ਨ ਕੀਤੇ। ਮਹਾਰਾਜ ਨੂੰ ਮੱਥਾ ਟੇਕ ਕੇ ਤੇ ਜੋ ਬਹਾਦਰ ਸ਼ਾਹ ਨੇ ਕਿਹਾ ਸੀ ਉਹ ਸਾਰੀ ਗੱਲ ਮਹਾਰਾਜ ਨੂੰ ਦੱਸੀ ਆ। ਮਹਾਰਾਜ ਬਹਾਦਰ ਸ਼ਾਹ ਕਹਿੰਦਾ ਏ ਵੀ ਮੇਰੇ ਕੋਲ ਗਲਤੀ ਹੋਈ ਆ ਤੇ ਤੁਸੀਂ ਭੁੱਲ ਬਖਸ਼ ਦਿਓ ਕਿਉਂਕਿ ਤੁਹਾਡੇ ਘਰ ਦੇ ਵਿੱਚ ਭੁੱਲਾਂ ਬਖਸ਼ੀਆਂ ਜਾਂਦੀਆਂ ਏ, ਤੁਹਾਨੂੰ ਬਣ ਆਉਂਦਾ ਏ ਵੀ ਗਲਤੀਆਂ ਮਾਫ਼ ਕਰ ਦਿਓ। ਆਹੋ ਮਹਾਰਾਜ ਕਾਗਜ਼ ਵੇਖੋ ਇੱਥੇ ਲਿਖ ਕੇ ਤੇ ਆਪਣੀ ਮੋਹਰ ਲਾ ਦਿੱਤੀ ਆ ਬਹਾਦਰ ਸ਼ਾਹ ਨੇ। ਹੁਣ ਇਹਦੇ ਵਿੱਚ ਕੋਈ ਮਹਾਰਾਜ ਸੰਸਾ ਨਹੀਂ ਹੈ। ਉਹਨੇ ਲਿਖਤੀ ਕਹਿਤਾ ਹੈ ਵੀ ਤਖ਼ਤ ਤੇ ਬਹਿ ਕੇ ਜੋ ਗੁਰੂ ਸਾਹਿਬ ਕਹਿਣਗੇ ਮੈਂ ਮੰਨਾਂਗਾ। ਜਾਨ ਗੁਲਾਮ ਸਹਾਇ ਕਰਿੰਦਾ। ਆਪਣਾ ਗੁਲਾਮ ਆਪਣਾ ਦਾਸ ਜਾਣ ਕੇ ਬਹਾਦਰ ਸ਼ਾਹ ਦੀ ਮਹਾਰਾਜ ਹੁਣ ਮਦਦ ਕਰੋ ਜੰਗ ਵਿੱਚ ਪਹੁੰਚ ਕੇ। ਕਿਰਪਾ ਕਰਕੇ ਜਿੱਤ ਦਵਾਓ ਤੇ ਦਿੱਲੀ ਦਾ ਪਾਤਸ਼ਾਹ ਦਿੱਲੀ ਦਾ ਤਖ਼ਤ ਦਿੱਲੀ ਦੀ ਪਾਤਸ਼ਾਹ ਬਹਾਦਰ ਸ਼ਾਹ ਨੂੰ ਬਖਸ਼ੋ ਮਹਾਰਾਜ। ਜਦੋਂ ਸਤਿਗੁਰਾਂ ਵੇਖਿਆ ਵੀ ਵਾਕਈ ਹੁਣ ਦੀਨ ਆਏ ਹੋਏ ਨੇ, ਹੁਣ ਇਹ ਨਿਮਾਣੇ ਬਣ ਕੇ ਆਏ ਨੇ ਤੇ ਗੁਰੂ ਘਰ ਦੀ ਮਰਿਆਦਾ ਇਹ ਜਿਹੜਾ ਸ਼ਰਨ ਆ ਗਿਆ ਭਾਵੇਂ ਉਹ ਕਿੱਡਾ ਵੱਡਾ ਦੁਸ਼ਮਣ ਵੀ ਹੋਵੇ ਉਹਨੂੰ ਵੀ ਮਹਾਰਾਜ ਛਾਤੀ ਨਾਲ ਲਾ ਲੈਂਦੇ ਨੇ। ਬਹਾਦਰ ਸ਼ਾਹ ਦੇ ਮਾਮੇ ਨੂੰ ਤੇ ਹਾਕਮ ਰਾਏ ਨੂੰ ਧੀਰਜ ਦੇਣ ਵਾਸਤੇ ਮਹਾਰਾਜ ਨੇ ਵਚਨ ਕੀਤਾ। ਕਹਿੰਦੇ ਜਾਓ ਵੀ ਆਪਣੇ ਜਾ ਕੇ ਬਹਾਦਰ ਸ਼ਾਹ ਨੂੰ ਕਹੋ ਵੀ ਤਗੜਾ ਹੋ ਕੇ ਜੰਗ ਕਰ, ਡਰਨ ਦੀ ਲੋੜ ਨਹੀਂ ਤੈਨੂੰ। ਜੰਗ ਦੇ ਵਿੱਚ ਆ ਕੇ ਅਸੀਂ ਉਹਨੂੰ ਜ਼ਰੂਰ ਦਰਸ਼ਨ ਦੇਵਾਂਗੇ ਇੱਕ ਵਾਰ। ਆਪਣਾ ਕਿਹਾ ਹੋਇਆ ਵਚਨ ਮਹਾਰਾਜ ਨੇ ਫਿਰ ਮੁੜ ਕੇ ਦੁਹਰਾਇਆ ਵੀ ਤਾਰਾ ਆਜਮ ਨੂੰ ਅਸੀਂ ਆਪਣੇ ਹੱਥਾਂ ਦੇ ਨਾਲ ਮਾਰਾਂਗੇ, ਬਹਾਦਰ ਸ਼ਾਹ ਨੂੰ ਕਹਿ ਦਿਓ ਜਾ ਕੇ। ਤੇ ਕੁਝ ਜਿਹੜੇ ਉਹਦੇ ਉਮਰਾਵ ਨੇ ਨਾ ਜਿਹੜੇ ਮੁਖੀ ਹਨ ਤਾਰਾ ਆਜਮ ਦੇ ਕੋਈ ਬੰਦੇ ਉਹਨਾਂ ਨੂੰ ਵੀ ਅਸੀਂ ਮਾਰਾਂਗੇ ਤੇ ਤਾਰਾ ਆਜਮ ਨੂੰ ਅਸੀਂ ਆਪ ਮਾਰਾਂਗੇ। ਤੇ ਸਤਿਗੁਰਾਂ ਪਹਿਲਾਂ ਸਮਝਾਤਾ
ਕਿਹਾ ਵੀ ਬਹਾਦਰ ਸ਼ਾਹ ਨੂੰ ਦੱਸ ਦਿਓ ਵੀ ਜਦੋਂ ਇਹੋ ਜਿਹੀਆਂ ਕੋਈ ਨਿਸ਼ਾਨੀਆਂ ਵੇਖੋ ਨਾ ਵੀ ਤਾਰਾ ਆਜਮ ਦੇ ਜਿਹੜੇ ਕੋਈ ਮੇਨ ਮੇਨ ਬੰਦੇ ਜਿਹੜੇ ਮੁੱਖ ਆਗੂ ਮਾਰੇ ਗਏ ਨੇ ਅਤੇ ਤਾਰਾ ਆਜਮ ਜਦੋਂ ਮਾਰਿਆ ਗਿਆ ਫਿਰ ਕਹਿੰਦੇ ਤੁਹਾਨੂੰ ਡਰਨ ਦੀ ਲੋੜ ਨਹੀਂ ਤੇ ਜੰਗ ਵੀ ਕਰਨ ਦੀ ਲੋੜ ਨਹੀਂ ਹੈ ਬਸ ਤਾਰਾ ਆਜਮ ਦੇ ਮਰਨ ਦੀ ਦੇਰ ਹੈ ਫਿਰ ਜੰਗ ਤੋਂ ਪਛਾਹ ਹੋ ਜਾਇਓ ਜਾਓ ਦੋਵਾਂ ਭਰਾਵਾਂ ਨੂੰ ਕਹੋ ਆਪਸ ਦੇ ਵਿੱਚ ਚੰਗਾ ਜੰਗ ਕਰੋ ਤੇ ਭਲੇ ਤਰੀਕੇ ਦੇ ਨਾਲ ਬਹਾਦਰ ਸ਼ਾਹ ਦਾ ਤਾਰਾ ਆਜਮ ਦੇ ਨਾਲ ਜੰਗ ਕਰਾਓ ਉਹਨੂੰ ਕਹਿ ਦਲੇਰੀ ਦੇ ਨਾਲ ਲੜ ਅਸੀਂ ਤੇਰੀ ਜਿੱਤ ਕਰਾਵਾਂਗੇ ਬਸ ਬਹਾਦਰ ਸ਼ਾਹ ਨੂੰ ਕਹਿ ਦੇ ਵੀ ਤਾਰਾ ਆਜਮ ਤੇ ਮਰਿਆ ਹੀ ਜਾਣ ਬਿਨਾਂ ਡਰ ਤੋਂ ਬਿਨਾਂ ਚਿੰਤਾ ਤੋਂ ਐਨ ਦਲੇਰੀ ਦੇ ਨਾਲ ਜੰਗ ਕਰ ਤੇ ਸਤਿਗੁਰੂ ਕਹਿੰਦੇ ਬਹਾਦਰ ਸ਼ਾਹ ਨੂੰ ਕਿਹੋ ਜਾ ਕੇ ਵੀ ਕਾਇਰ ਹੋ ਕੇ ਸੰਕੋਚ ਨਹੀਂ ਕਰਨਾ ਜੇ ਦਿੱਲੀ ਦਾ ਤਖ਼ਤ ਲੈਣਾ ਤੇ ਤਗੜਾ ਬਣ ਜੰਗ ਦੇ ਵਿੱਚ ਉਤਸ਼ਾਹ ਧਾਰ ਕੇ ਕਹਿੰਦੇ ਜੰਗ ਹੁੰਦਾ ਵੇਖ ਜਦੋਂ ਮਹਾਰਾਜ ਦੇ ਬਚਨ ਹੋਏ ਵੀ ਬਹਾਦਰ ਸ਼ਾਹ ਨੂੰ ਜਾ ਕੇ ਹਾਕਮ ਰਾਏ ਕਹਿ ਦੇ ਵੀ ਤਾਰਾ ਆਜਮ ਤੇ ਮਰਿਆ ਹੀ ਲਓ ਬਸ ਤੁਸੀਂ ਤਗੜੇ ਹੋ ਜਾਓ ਮਹਾਰਾਜ ਦੇ ਇਹੋ ਜਿਹੇ ਚੰਗੇ ਆਪਣੇ ਹਿੱਤ ਦੇ ਬਚਨ ਸੁਣ ਕੇ ਮਹਾਰਾਜ ਸਾਹਿਬ ਜੀ ਨੂੰ ਵੰਦਨਾ ਕਰਕੇ ਤੇ ਵਾਪਸ ਇਹਨਾਂ ਨੇ ਬਹਾਦਰ ਸ਼ਾਹ ਵੱਲ ਨੂੰ ਜਾਣ ਦੀ ਖਾਹਿਸ਼ ਕੀਤੀ ਜਿਹੜੀ ਲਿਖਤ ਸੀ ਜਿਹਦੇ ਤੇ ਮਹਾਰਾਜ ਦੇ ਅੱਗੇ ਨੇ ਲਿਖਤੀ ਮੰਨਿਆ ਵੀ ਤੁਹਾਡਾ ਬਚਨ ਪੂਰਾ ਹੋਵੇਗਾ ਉਹ ਗੁਰੂ ਕਲਗੀਧਰ ਸਾਹਿਬ ਦੇ ਅੱਗੇ ਰੱਖ ਦਿੱਤੀ ਬੜੀ ਛੇਤੀ ਦੇ ਨਾਲ ਚੜ੍ਹ ਕੇ ਪਛਾਹ ਨੂੰ ਚੱਲੇ ਹਨ ਸਾਰਾ ਰਸਤਾ ਤੈਅ ਕਰਕੇ ਚੰਬਲ ਨਦੀ ਦੇ ਕਿਨਾਰੇ ਜਿੱਥੇ ਜੰਗ ਹੋ ਰਿਹਾ ਹੈ ਉੱਥੇ ਆਏ ਨੇ ਜੰਗ ਕਈ ਦਿਨ ਹੁੰਦਾ ਰਿਹਾ ਬਹਾਦਰ ਸ਼ਾਹ ਨੂੰ ਮਿਲ ਕੇ ਤੇ ਗੁਰੂ ਕਲਗੀਧਰ ਮਹਾਰਾਜ ਨੇ ਜਿਹੜਾ ਬਚਨ ਕਿਹਾ ਉਹ ਸਾਰਾ ਹੀ ਆ ਕੇ ਖੋਲ ਕੇ ਸੁਣਾ ਦਿੱਤਾ ਵੀ ਮਹਾਰਾਜ ਕਹਿੰਦੇ ਵੀ ਸਵੇਰ ਹੁੰਦੇ ਆ ਹੀ ਸੰਸਾਰ ਤਿਆਗ ਕੇ ਜੰਗ ਲਈ ਤਿਆਰ ਹੋ ਜਾ ਮੁਕਾਬਲਾ ਕਰ ਜਾ ਕੇ ਤਾਰਾ ਆਜਮ ਦੇ ਨਾਲ ਤੇ ਜੰਗ ਸ਼ੁਰੂ ਕਰ ਦੇ ਇਹਦੇ ਮਾਮੇ ਨੇ ਇਹਦੇ ਹਾਕਮ ਰਾਏ ਨੇ ਜਾ ਕੇ ਸਮਝਾਇਆ ਵੀ ਕਲਗੀਧਰ ਮਹਾਰਾਜ ਦਾ ਕਿਹਾ ਹੋਇਆ ਬਚਨ ਖਾਲੀ ਨਹੀਂ ਜਾਂਦਾ ਉਹ ਕਹਿੰਦੇ ਤਾਰਾ ਆਜਮ ਤੇ ਮਰਿਆ ਹੀ ਲਓ ਤੇ ਨਾਲੇ ਹੁਣ ਤਾਂ ਤੂੰ ਚੰਗੀ ਤਰ੍ਹਾਂ ਮਹਾਰਾਜ ਦਾ ਪਤਾ ਲੈ ਵੀ ਲਿਆ ਹੈ ਨਾ ਵੀ ਉਹ ਤਾਂ ਤੇਰੇ ਮਨ ਦੀ ਬੁੱਝ ਗਿਆ ਤੇ ਉਹ ਸਤਿਗੁਰੂ ਸਾਹਿਬ ਕਿੱਡੇ ਸਮਰੱਥ ਨੇ ਇਹ ਹਾਕਮ ਰਾਏ ਨੇ ਤੇਰੇ ਮਾਮੇ ਨੇ ਆ ਕੇ ਬਹਾਦਰ ਸ਼ਾਹ ਨੂੰ ਕਿਹਾ ਹੈ ਵੀ ਸਤਿਗੁਰੂ ਮਹਾਰਾਜ ਜੀ ਕਹਿੰਦੇ ਹਨ ਵੀ ਸਵੇਰੇ ਤਗੜਾ ਜੰਗ ਕਰੋ ਅਸੀਂ ਆਪ ਆ ਕੇ ਤਾਰਾ ਆਜਮ ਨੂੰ ਮਾਰਾਂਗੇ ਇਹਦੇ ਕੁਝ ਜਿਹੜੇ ਮੁਖੀਆਂ ਨੂੰ ਮਾਰਾਂਗੇ ਅਤੇ ਜਿੱਤ ਬਹਾਦਰ ਸ਼ਾਹ ਤੇਰੀ ਹੋਵੇਗੀ ਇੱਦਾਂ ਸਤਿਗੁਰੂ ਕਲਗੀਧਰ ਮਹਾਰਾਜ ਸਾਹਿਬ ਦੀ ਪ੍ਰੇਰਨਾ ਦੇ ਨਾਲ ਥਾਪੜੇ ਦਾ ਨਾਲ ਜਿਵੇਂ ਬਹਾਦਰ ਸ਼ਾਹ ਜੰਗ ਕਰਕੇ ਅਤੇ ਮਹਾਰਾਜ ਦੀ ਸਹਾਇਤਾ ਦੇ ਨਾਲ ਜਿੱਤ ਹੁੰਦੀ ਹੈ ਅਤੇ ਦਿੱਲੀ ਦੇ ਤਖ਼ਤ ਦੇ ਨੂੰ ਸਾਹਿਬ ਬਿਠਾਉਂਦੇ ਨੇ ਇਹ ਕਥਾ ਆਉਣ ਵਾਲੇ ਸਮੇਂ ਦੇ ਵਿੱਚ ਸਰਵਣ ਕਰਾਂਗੇ ਗੁਰੂ ਮਹਾਰਾਜ ਦੀ ਪਵਿੱਤਰ ਕਥਾ ਕਥਨ ਕਰਦੇ ਹਾਂ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਬਖਸ਼ ਦੇਣੀਆਂ ਗੁਰੂ ਮਹਾਰਾਜ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ ਬਖਸ਼ ਲੈਣਾ ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਪ੍ਰਾਣ ਨਾਥ ਅਨਾਥ ਸਖੇ ਦੀਨ ਦਰਦ ਹੇ ਸਮਰਾਥ ਅਗਮ ਪੂਰਨ ਮੋਹੇ ਮਯਾ ਤਾਰ ਅੰਧ ਕੋਪ ਮਹਾ ਭਯਾਨ ਨਾਨਕ ਪਾਰੇ ਉਤਾਰ ਆਏ ਪ੍ਰਭ ਸਰਣਾਗਤੇ ਕਿਰਪਾ ਨਿਧ ਦਿਆਲ ਏਕ ਅਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ ਵਾਹਿਗੁਰੂ ਨਾਮ ਜਹਾਜ ਚੜ੍ਹੇ ਸੋਤਰੇ ਪਾਰ ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ ਪਾਰੇ ਉਤਾਰਨ ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ ਪਾਰੇ ਉਤਾਰਨ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪ੍ਰਿਆ ਗੁਰਪ੍ਰਿਆ ਸ਼੍ਰੀ ਹਰਿ ਮਾਤਾ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।